अस्सलाम वालेकुम। सियाने कहिंदे आ भी चुप उहदी भैड़ी लगदी है जिहड़ा चंगा बोलदा होए। साडे इत्थे दुनिया दे विच ना हुण कोई हर बंदा नस भज लगी आ, किसे नूं कोई दुख आ, कोई सुख आ, कोई किद्दां दा टाइम किसे ते चलदा, कोई किद्दां दा बंदे बाजे टाइम कौड़ा बोल जांदे, ते ओह फिर ओह देखणा चाहीदा भी खबर है यार अगला किहड़े हिसाब 'च बैठा। सियाणिआं तों असीं सुणदे आ भी जिहड़ा दुध आ ना, हाँ जी भी उंज दुध साडे हुण इत्थे 120 नूं आ किलो है, बहुत ते जे बढ़िया। कितें वह खूह खराब खरूब हो जाए भी खट्टा मट्ठा हो जाए फिर कहिंदे इहनूं जामण ला दो, वो फिर जो दही बन जाता तो वह बन जाता 200 नूं किलो है, महंगा फिर जो उन्हू गांह कहिंदे आ भी रिड़क लीए तो घ्यो हैगा 2000 नूं किलो। भी जिदा जिदा बंदे ते अखियाई आती आ बंदा बनता चलिया जाता बनता चले है। वो उ देखें जी तो उस टाइम दुध खराब होया 100 रुपये वाला, तो फिर कितने 2000 से जाके गल मुकी। इदा ही बंदा जिदा जिदा औख चो लंघदा ना, भी माड़े टाइम चो लंघदा बंदा बनता चलिया जाता, बाजे टाइम जी पी कट रहा हों ना बंदा वो पता उदों लगता, बंदा कहता यार जी वो टाइम चो ना लंघिया हों तो अज इतने ना होंगे, ये इदा होंगी है ना जी। बिल्कुल बिल्कुल, तुम तो आप परदेश दे विच है, माँ प्यो तो दूर बैठे हैं, तुम तो इन्होंने गलों में जानते होने। और जिदा असी पिंड ना साढ़े सियाने मिसाल देंदे होंगे सी भी कोई बंदा ना कुकड़ नूं इदा तली दे उत्ते ना कणक धर के खवावे है, भी सील कुकड़ नूं प्यार, तो वह खाया करे इदा। एक दिन ना उन्हें इदा बैठा खवावे तो उन्हें मारी ठोंग, वो जाके लगी वो तली तो लगी ना, तो उन्हें इंज करके हाथ छंडिया, तो वह को दाने कमाद च गिर गए, कुछ छताले च गिर गए, मुड़ के कुकड़ चुगदा फिरे खपदा फिरे छताले चो कमाद चो, जे ना ठोंग मारदा तो चुगदा सी ना तली। हाँ बाजे टाइम सानू जिथे असी हुन्ने आ ना असी कहने इत्थे असी राजी नहीं, असी गांह जाना, गांह जांदा जांदा बंदा फिर बहुता ही गांह निकल जांदा अपने रैतल बैतल तो अपदियां तो भी दूर हो जांदा। जिदा फिर कोई मालक भी रंग इदा उको फैसले उत्ते होने हुंदे आ। हुण जिदा जी अज ना मनप्रीत अमरप्रीत भाजी अमरप्रीत भाजी भंगू नहीं अमनप्रीत भंगू भाजी ये साढ़े को आए हैं, ये क्यों आए तुसीं देखो भी एक तो यह मत्था टेकन आए ननकाणा साहब, दूआ इन्होंने अपने माँ प्यो की ना एक हुक्म दे उत्ते आए भी इन्हों का पुराना पिछला पिंड सी इत्थे, उस पुराने अपने घर नूं जा के लभ्या, साढ़े समी भरा नाल सी ते ओ नाल डेरे वाला सी, ते इन्हां ने जाके घर लभ्या, घर लभ के ते उस घर दे विच्चों इन्हें मिट्टी लई उतों, हुण जा के अपने बापू दे पेश करनी आ। मैं वो गल करदा कोई फैसले कुदरत दे भी हुंदे आ उतों भी ओ कि जदों घरां च बैठे परदेसी होए सी भी उस टाइम पता ही नहीं सी किसे नूं भी की होणा, इह वंड जिहड़ी आ इह खबरे किहड़ी साडे तों ऐसी भुल होई सी, ਕਿਹੜੀ ਸਾਡੇ ਤੋਂ ਗਲਤੀ ਹੋਈ ਸੀ ਵੀ ਜਿਹੜਾ ਸਾਨੂੰ ਘਰਾਂ 'ਚ ਬੈਠਿਆਂ ਨੂੰ ਪਰਦੇਸੀ ਕਰਦਾ ਸੀ, ਕਿਹੜੀ ਖਬਰ ਹੈ ਮਾਲਕ ਦੇ ਉਹ ਇੱਦਾਂ ਕੋਈ ਕਹਿੰਦੇ ਨਹੀਂ ਵੀ ਠੋਂਗ ਵੱਜ ਗਈ ਨਾ, ਅਤੇ ਉਹ ਫਿਰ ਸਾਨੂੰ ਚੁਗਣਾ ਪਿਆ ਜਾ ਕੇ ਘਰੋਂ ਬੇਘਰ ਹੋ ਕੇ ਜਾ ਕੇ ਉਹ ਦਾਣਾ ਚੁਗਣਾ ਪਿਆ, ਬਸ ਇਹ ਮਾਲਕ ਦੇ ਰਾਜ਼ ਆ ਉਹ ਜਾਣਦਾ। ਅਤੇ ਅਮਨਪ੍ਰੀਤ ਅਮਰਪ੍ਰੀਤ ਭੰਗੂ ਸਾਹਿਬ ਕੋਲ ਨਾ ਜੀ ਅਸੀਂ ਥੱਕੇ ਹੋਏ ਆਏ ਹਾਂ ਵਿਚਾਰੇ, ਅੱਜ ਉੱਥੇ ਆਰਫ ਵਾਲੇ ਪਾ ਕਿਹੜੇ ਪਾਸੇ ਪਿੰਡ ਆਪਣਾ ਬੁਰੇਆਲ ਚੱਕ 287 EB ਬੁਰੇਆਲ, ਹਾਂ ਚੱਕ 287 EB ਬੁਰੇਆਲ ਦੇ ਵਿੱਚ ਬੁਰੇਆਲ, ਅਤੇ ਉੱਥੇ ਉੱਥੇ ਗਏ ਸੀਗੇ ਆਪਣਾ, ਉੱਥੇ ਜਾ ਕੇ ਆਪਣਾ ਘਰ ਦੇਖਿਆ, ਦਰਸ਼ਨ ਕੀਤੇ, ਉੱਥੋਂ ਮਿੱਟੀ ਲਈ ਆ, ਉੱਥੋਂ ਮੁੜ ਗਿਆ, ਸਾਰੀ ਦਿਹਾੜੀ ਉੱਥੇ ਲੱਗ ਗਈ, ਅਤੇ ਮੈਂ ਬਹੁਤਾ ਇਹਨਾਂ ਨੂੰ ਖਪਾਉਣਾ ਨਹੀਂ ਹੈਗਾ, ਮੈਂ ਗੱਲਾਂ ਬਾਤਾਂ ਕਰਨੀਆਂ, ਤੁਸੀਂ ਮਾੜਾ ਜਿਹਾ ਆਪਣਾ ਪਿਛੋਕੜ ਦੱਸੋ। ਪਿਛੋਕੜ ਸਾਡਾ ਇੱਥੋਂ ਦੇ 200 ਚੱਕ 287 EB ਆ, ਹਾਏ, ਅਤੇ ਸਾਡੇ ਪੜਦਾਦਾ ਜੀ ਇੱਥੋਂ ਗਏ ਸੀ, ਦਾਦਾ ਜੀ ਹੋਣੀ ਸਾਰੇ ਇੱਥੋਂ ਗਏ ਸੀ, ਅਤੇ ਅੱਜ ਉਹਨਾਂ ਦੇ ਉੱਥੋਂ ਘਰ ਲੱਭਿਆ ਬਹੁਤ ਮੁਸ਼ਕਿਲ, ਹਾਏ ਹਾਏ, 4 ਘੰਟੇ ਦੀ ਡਰਾਈਵ ਕਰਕੇ ਗਏ ਹਾਂ ਇੱਥੋਂ ਲਾਹੌਰ ਤੋਂ ਗੁਲਬਰਗ ਤੋਂ ਉੱਧਰ ਗਏ ਹਾਂ, ਅਤੇ ਉਹ ਬਾਪੂ ਜੀ ਸਾਡੇ 7 ਸਾਲ ਦੇ ਸੀ ਜਦੋਂ ਇੱਥੋਂ ਗਏ ਆ, ਇੱਥੋਂ ਗਏ, ਅਤੇ ਉਹ ਬਾਪੂ ਜੀ ਉਹਨਾਂ ਨੂੰ ਵਿਖਾਇਆ ਅੱਜ ਘਰ ਵਿਖਾਇਆ, ਅਤੇ ਉਹ ਬਾਪੂ ਜੀ ਉਹਨਾਂ ਨੇ ਮਨ ਭਰ ਲਿਆ, ਅੱਖਾਂ ਭਰ ਲਈਆਂ ਉਹਨਾਂ ਦੀਆਂ, ਉਹ ਕਿੱਦਾਂ ਨਾ ਭਰਨ ਦਾ, ਉਹ 7 ਸਾਲ ਦੇ ਸੀ ਵੀ ਆਪਾਂ ਸੋਚ ਸਕਦੇ ਵੀ ਇੱਕ ਬੱਚਾ ਜਿੱਥੇ ਖੇਡਿਆ ਵਾ ਅਤੇ ਉਹਨੂੰ ਇੱਕੋ ਦਮ ਕਹਿ ਦਈਏ ਵੀ ਚੱਲ ਜਾਓ ਇੱਥੋਂ ਵੀ ਦੇਸ਼ ਨਿਕਾਲਾ ਜਿੱਦਾਂ ਦੇ ਦਿੱਤਾ ਜਾਂਦਾ, ਅਤੇ ਉਹ ਅੱਜ ਬਾਪੂ ਜੀ ਮਨ ਭਰਿਆ ਸੀ, ਕੱਲ੍ਹ ਨਨਕਾਣਾ ਸਾਹਿਬ ਦੇ ਦਰਸ਼ਨ ਕਰਾਏ, ਅਤੇ ਉੱਥੇ ਵੀ ਉਹ ਜਿੱਦਾਂ ਬੰਦਾ ਸੁੰਨ ਹੋ ਜਾਂਦਾ ਵਾ, ਅਤੇ ਉਹ ਕੰਮ ਹੋਇਆ ਸੀ ਕੱਲ੍ਹ ਉਹਨਾਂ ਦਾ, ਅਤੇ ਉਹ ਉਹਨਾਂ ਨੂੰ ਖੁਸ਼ੀ ਵੀ ਅੰਦਰੋਂ ਬਹੁਤ ਆ ਵੀ ਮੈਂ ਆਪਣਾ ਜਿੱਥੇ ਮੇਰੀ ਪੈਦਾਇਸ਼ ਹੋਈ ਆ, ਅਤੇ ਉਹ ਅੱਜ ਉਹਨਾਂ ਨੇ ਵੇਖਿਆ ਅਤੇ ਬਹੁਤ ਖੁਸ਼ ਹੋਏ ਆ, ਅਤੇ ਦੁਖੀ ਵੀ ਹੋਏ ਆ ਵੀ ਅਸੀਂ ਸਾਡਾ ਸਾਰਾ ਕੁਛ ਇੱਥੋਂ ਉੱਜੜ ਗਿਆ, ਅਤੇ ਅਸੀਂ ਫਿਰ ਉੱਥੇ ਜਾ ਕੇ ਨਵੇਂ ਸਿਰੋਂ ਫਿਰ ਸਾਰਾ ਕੁਛ ਕੀਤਾ। ਦੇਖਣਾ ਮੈਂ ਤਾਂ ਫਿਰ ਵੀ ਕਹੂੰਗਾ ਤੇਰੇ ਬਾਪੂ ਬਖਤਾਂ ਵਾਲੇ ਆ ਵੀ ਉਹਨਾਂ ਦਾ ਪੁੱਤਰ ਅੱਜ ਚਲੋ ਆਪਣੀ ਉਹਨਾਂ ਦੀ ਜਿਹੜੀ ਜੰਮਣ ਭੂਮੀ ਉੱਥੇ ਆਇਆ ਹੈ, ਤੂੰ ਦਿਖਾ ਤਾ, ਤੂੰ ਆ ਗਿਆ, ਤੂੰ ਆ ਗਿਆ, ਤੇਰਾ ਬਾਪੂ ਆ ਗਿਆ, ਮਾਂ ਪਿਓ ਦਾ ਰਿਸ਼ਤਾ ਇੱਦਾਂ ਦਾ ਹੁੰਦਾ ਵੀ ਅੱਜ ਤੇਰਾ ਬਾਪ ਹੀ ਇੱਥੇ ਆਇਆ, ਉਹ ਵੀ ਆਇਆ, ਦੇਖ ਲਿਆ ਉਹਨਾਂ ਨੇ, ਤੇ ਸਾਡੇ ਜਿਹੜੇ ਸੀ ਨਾ ਦਾਦਾ ਦਾਦੀ ਸੀ ਮੇਰੇ ਨਾਨਾ ਨਾਨੀ ਸੀ
ਉਹਨਾਂ ਨੂੰ ਇਹ ਵੀ ਨਸੀਬ ਨਹੀਂ ਹੋਇਆ ਉਹਨਾਂ ਦਾ ਵੀਜ਼ੇ ਨਹੀਂ ਮਿਲਦੇ ਵੀਜ਼ੇ ਇੱਧਰ ਵਾਲੇ ਮੈਂ ਵੇਖੇ ਆ ਅੱਜ ਬਜ਼ੁਰਗਾਂ ਨਾਲ ਗੱਲ ਹੋਈ ਆ ਉਹ ਵਿਚਾਰੇ ਤਰਸਦੇ ਉੱਧਰ ਆਪਣਾ ਪਿੰਡ ਵੇਖਣ ਨੂੰ ਉੱਧਰੋਂ ਵਿਚਾਰੇ ਤਰਸਦੇ ਆ ਇੱਧਰ ਆਉਣ ਨੂੰ ਤੇ ਗੌਰਮੈਂਟ ਵੀਜ਼ਾ ਨਾ ਇੱਧਰੋਂ ਦਿੰਦੀ ਆ ਨਾ ਉੱਧਰੋਂ ਦਿੰਦੀ ਆ ਇਹ ਗੱਲ ਨਾ ਮੈਂ ਅੱਗੇ ਕਰਨੀ ਸੀ ਕਿ ਸਾਡੇ ਉੱਧਰੋਂ ਵੀ ਵੀਜ਼ੇ ਸਾਰਿਆਂ ਨੂੰ ਨਹੀਂ ਮਿਲ ਰਹੇ ਉੱਧਰੋਂ ਵੀਜ਼ੇ ਮਿਲ ਰਹੇ ਆ ਜਿਹੜੇ ਕੋਈ ਬਾਹਰਲੇ ਮੁਲਕਾਂ ਦੇ ਵਿੱਚ ਆ ਜਿਹੜੇ ਇੰਡੀਆ ਦੇ ਵਿੱਚ ਸਾਡੇ ਬਜ਼ੁਰਗ ਬੈਠੇ ਆ ਨਾ ਉਹਨਾਂ ਨੂੰ ਨਹੀਂ ਮਿਲਦੇ ਹਾਂ ਕੀ ਨਿਸ਼ਾਨ ਕਿਹਾ ਹਾਂ ਆਪਾਂ ਜਿਹਨਾਂ ਕੋਲ ਸ਼ਨਾਖਤੀ ਕਾਰਡ ਉੱਧਰ ਦੇ ਆ ਕਾਗਜ਼ ਆ ਜਿਹਨਾਂ ਕੋਲ ਉੱਧਰ ਦੇ ਉਹਨਾਂ ਨੂੰ ਵੀਜ਼ੇ ਦਿੰਦੇ ਆ ਜਿਹੜੇ ਸਾਡੇ ਬਜ਼ੁਰਗ ਉੱਧਰ ਪੁਰਾਣੇ ਬੈਠੇ ਆ ਉਹਨਾਂ ਨੂੰ ਨਹੀਂ ਆਉਣ ਦੇ ਰਹੇ ਮਨਪ੍ਰੀਤ ਅਮਰਪ੍ਰੀਤ ਦਾ ਜਿਹੜੇ ਬਾਪੂ ਜੀ ਆ ਉਹਨਾਂ ਨੂੰ ਵੀਜ਼ਾ ਹੀ ਨਹੀਂ ਦਿੱਤਾ ਉਹਨਾਂ ਨੇ ਤਾਂ ਹੀ ਫਿਰ ਇਹ ਵਿਚਾਰਾ ਆਪ ਆਇਆ ਉੱਥੋਂ ਟਾਈਮ ਕੱਢ ਕੇ ਅੱਛਾ ਤੁਸੀਂ ਗੱਲ ਕਰਦੇ ਸੀ ਫਿਰ ਉੱਥੋਂ ਪਿਛੋਕੜ ਦੱਸਦੇ ਸੀਗੇ ਹਾਂਜੀ ਫਿਰ ਹੁਣ ਇੰਡੀਆ ਜਾ ਕੇ ਜਦੋਂ ਇੱਥੋਂ ਬੈਠੇ ਇੱਥੋਂ ਜਾ ਕੇ ਬੈਠੇ ਕਿੱਥੇ ਬੈਠੇ ਇੱਥੋਂ ਜਾ ਕੇ ਅਸੀਂ ਬੈਠੇ ਸਾਡਾ ਪਿੰਡ ਆ ਬਾਰਡਰ ਦੇ ਖਿਆਲਾ ਕਲਾਂ ਪਿੰਡ ਆ ਖਿਆਲਾ ਕਲਾਂ ਬਾਰਡਰ ਦੇ ਬਿਲਕੁਲ ਨਾਲ ਆ 10 ਕਿਲੋਮੀਟਰ ਦੇ ਉੱਥੇ ਬੈਠੇ ਜਾ ਕੇ ਸਾਡੀ ਸਾਰੀ ਪੈਲੀ ਸਾਰਾ ਕੁਝ ਉੱਥੇ ਅਲਾਟ ਹੋਇਆ ਸਾਨੂੰ ਉੱਥੇ ਜਾ ਕੇ ਫਿਰ ਕਰ ਸਾਰਾ ਭੰਗੂਆਂ ਦਾ ਮਤਲਬ ਸਾਡਾ ਪਿੰਡ ਸਾਰਾ ਭੰਗੂਆਂ ਦਾ ਵਾ ਸਾਡਾ ਸਰਨੇਮ ਭੰਗੂ ਆ ਤੇ ਸਾਰਾ ਪਿੰਡ ਜਾ ਕੇ ਤੇ ਉੱਥੇ ਬਥੇਰੇ ਬੈਠੇ ਭੰਗੂ ਹਾਂਜੀ ਸਾਡੇ ਨਾਲ ਇੱਥੇ ਪਿੰਡ ਆ ਉੱਥੇ ਬੈਠੇ ਅੱਛਾ ਇੱਥੇ ਵੀ ਭੰਗੂ ਹੈਗੇ ਇੱਥੇ ਭੰਗੂ ਬੈਠੇ ਵਾਹ ਜੀ ਕਜਵਾਣੀ ਦੇ ਵਿੱਚ ਬੈਠੇ ਇੱਥੇ ਭੰਗੂ ਬੈਠੇ ਬੜੀ ਬਰਾਦਰੀ ਬੈਠੀ ਭੰਗੂ ਜੇ ਮੈਨੂੰ ਪਤਾ ਹੁੰਦਾ ਮੈਂ ਤੈਨੂੰ ਮਿਲਾ ਵੀ ਦਿੰਦਾ ਕਿਸੇ ਨੂੰ ਲੇਟ ਹੋ ਗਿਆ ਆਪਾਂ ਉੱਧਰੋਂ ਹੀ ਮਤਲਬ ਟਰੈਵਲ ਟਾਈਮ ਬਹੁਤ ਜ਼ਿਆਦਾ ਲੱਗ ਗਿਆ ਦੂਰ ਬਹੁਤ ਹੀ ਹੁਣ ਤਾਂ ਭੰਗੂ ਸੌ ਗਏ ਹੁਣੇ ਰਾਤ ਹੋ ਗਈ ਚਲੋ ਚਲੋ ਫਿਰ ਸਹੀ ਉਹ ਟੀਵੀ ਦੇਖਣਗੇ ਨਾ ਵਿੱਚ ਉਹ ਵੀ ਖੁਸ਼ ਹੋਣਗੇ ਵੀ ਸਾਡਾ ਸਾਡਾ ਜਵਾਕ ਆਇਆ ਹਾਂਜੀ ਵੀ ਜਵਾਕ ਆਇਆ ਸਾਨੂੰ ਪਰ ਮਿਲਾਪ ਨਹੀਂ ਹੋਏ ਇਹ ਸਾਡੀ ਬਦਕਿਸਮਤੀ ਵੀ ਅਸੀਂ ਲੇਟ ਹੋ ਗਏ ਆ ਜਾਂ ਸਾਨੂੰ ਪਤਾ ਨਹੀਂ ਕੋਈ ਅੱਛਾ ਇੱਕ ਸੁਣਦੇ ਆ ਵੀ ਇਹ ਖਿਆੜਾ ਕਲਾਂ ਤੁਸੀਂ ਜਿਹੜਾ ਕਿਹਾ ਇਹ ਖਿਆੜਾ ਕਲਾਂ ਸਾਡੇ ਵੀ ਆ ਤੁਸੀਂ ਲੰਘਦੇ ਦੇਖਿਆ ਮੋਟਰਵੇ ਤੇ ਫੱਟਾ ਲੱਗਿਆ ਹਾਂਜੀ ਹਾਂਜੀ ਵੇਖਿਆ ਆਪਣਾ ਵਕਾਰ ਪਿੰਡਰ ਨੀ ਹਾਂਜੀ ਉਹ ਖਿਆੜਾ ਕਲਾਂ ਹੀ ਸਾਦੇ ਹੋ ਸਥਾਨ ਉਹ ਖਿਆੜਾ ਨਾ ਇਹ ਖਿਆਲਾ ਅੱਛਾ ਖਿਆਲਾ ਖਿਆਲਾ ਖਿਆੜੇ ਕਲਾਂ ਖਿਆਲਾ ਚਲੋ ਯਾਰ ਅੜੇ ਦਾ ਹੀ ਫਰਕ ਆ ਹੈ ਤਾਂ ਖਿਆਲਾ ਵੀ ਹੈ ਖਿਆਲਾ ਵੀ ਹੈ ਹਾਂ ਖਿਆਲਾ ਫੈਸਲਾਬਾਦ ਦੇ ਵਿੱਚ ਆ ਲੈਲਪੁਰ ਦੇ ਵਿੱਚ ਖਿਆਲੇ ਕਲਾਂ ਹੈਗਾ ਸਾਡਾ ਖਿਆਲਾ ਕਲਾਂ ਹੈ ਉਹੀ ਹੈਗਾ ਇੱਥੇ ਸਾਡੇ ਲੈਲਪੁਰ ਦੇ ਵਿੱਚ ਜ਼ਿਲ੍ਹਾ ਕਿਹੜਾ ਤੁਹਾਡਾ ਜ਼ਿਲ੍ਹਾ ਅੰਮ੍ਰਿਤਸਰ ਅੱਛਾ ਅੰਮ੍ਰਿਤਸਰ ਹੀ ਆ ਕੇ ਬੈਠੇ ਆ ਹਾਂਜੀ ਅੰਮ੍ਰਿਤਸਰ ਸਾਡਾ ਜ਼ਿਲ੍ਹਾ ਇਹ ਉਹ ਫਿਰ ਉੱਥੋਂ ਆ ਕੇ ਬੈਠੇ ਨਾ ਅੰਮ੍ਰਿਤਸਰੀ ਇਹਨਾਂ ਨੂੰ ਉਠਾਓ ਯਾਰ ਘਰ ਰੋਟੀ ਖਾਓ ਜਿਹੜੇ ਅੰਮ੍ਰਿਤਸਰੀ ਆ ਕੇ ਬੈਠੇ ਆ ਨਾ ਜੀ ਉੱਥੇ ਉਹ ਆ ਕੇ ਜਿਹੜੇ ਬੈਠੇ ਆ ਉਹ ਉਹਨਾਂ ਨੇ ਫਿਰ ਆਪਣਾ ਆ ਕੇ ਇੱਥੇ ਪਿੰਡ ਦਾ ਨਾਮ ਵੀ ਇਹੀ ਰੱਖਿਆ ਖਿਆਲਾ ਕਲਾਂ ਰੱਖਿਆ ਹਾਂਜੀ ਉਹ ਆਪਦੇ ਪਿੰਡ ਦਾ ਨਾਂ ਜਿਹੜਾ ਬਾਈ ਦੱਸਦਾ ਨਾ ਬਾਈ ਦਾ ਪਿੰਡ ਆ ਹਾਂਜੀ ਤੇ ਉਹ ਤੂੰ ਦੇਖ ਬਈ ਕੈਸੀ ਯਾਰ ਗੱਲ ਆ ਕੈਸੀ ਦਾਸਤਾਨ ਆ ਤੇ ਸਿਆਣੇ ਕਹਿੰਦੇ ਆ ਵੀ ਜਦੋਂ ਵੀ ਕੋਈ ਗੱਲ ਹੋਵੇ ਨਾ ਤੇ ਉਹਦੇ ਪਿੱਛੇ ਖਬਰੇ ਕੀ ਕੀ ਗੱਲ ਹੁੰਦੀ ਆ ਬਾਈ ਬਾਈ ਅਮਰਪ੍ਰੀਤ ਅੱਜ ਆਪਾਂ ਦੋਵੇਂ ਇਕੱਠੇ ਬੈਠੇ ਆ ਨਾ ਹਾਂਜੀ ਦੇਖ ਇਹਦੇ ਪਿੱਛੇ ਕੀ ਕੀ ਹਾਦਸੇ ਹੋਏ ਬਹੁਤ ਜ਼ਿਆਦਾ ਹੈ ਉਹ ਸਨ 47 ਹੋਣਾ ਸੀਗਾ ਉਹ ਘੁੱਲੂਕਾਰਾ ਹੋਣਾ ਸੀ ਉਹ ਘਰੋਂ ਬੇਕਾਰ ਹੋਣਾ ਸੀ ਤੇ ਫਿਰ ਦੇਖ ਉੱਥੇ ਤੇਰੇ ਬਜ਼ੁਰਗਾਂ ਨੇ ਜਾਣਾ ਸੀ ਇੱਥੇ ਮੇਰੇ ਬਜ਼ੁਰਗਾਂ ਨੇ ਆਉਣਾ ਸੀ ਤੇ ਫਿਰ ਕਿੱਦਾਂ ਕਰਕੇ ਅੱਜ ਇੱਥੇ ਆ ਕੇ ਮੇਲ ਹੋਇਆ ਇਹ ਕੁਦਰਤ ਦੇ ਰੰਗ ਆ ਖਬਰੇ ਉਹ ਉਹਨੂੰ ਉਹੀ ਜਾਣਦਾ ਵੀ ਉਹ ਕਿੱਦਾਂ ਮੇਲ ਕਰਾਉਂਦਾ ਤੇ ਕਿੱਦਾਂ ਵਿਛੋੜਦਾ ਕਿੱਦਾਂ ਜੋੜਦਾ ਇਹ ਉਹਦਾ ਹੀ ਕੰਮ ਤੁਸੀਂ ਸ਼ੁਰੂ ਕਰੋ ਹੌਲੀ ਹੌਲੀ ਸਾਡੀ ਗੱਲ ਮੁੱਕਣ ਵਾਲੀ ਬਸ ਥੋੜ੍ਹੀ ਜਿਹੀ ਰਹਿ ਗਈ ਅੱਛਾ ਫਿਰ ਤੁਸੀਂ ਹੁਣ ਕਿਹੜੇ ਮੁਲਕ ਦੇ ਵਿੱਚ ਆ ਹੁਣ ਮੈਂ ਭਾਈ 2007 ਤੋਂ ਮੈਂ ਆਸਟ੍ਰੇਲੀਆ ਮੈਲਬਨ 'ਚ ਰਹਿ ਰਿਹਾ ਅੱਛਾ ਹਾਂਜੀ ਮੈਂ ਉੱਥੇ ਸਟੱਡੀ ਬੇਸ 'ਤੇ ਗਿਆ ਸੀ ਤੇ ਉੱਥੇ ਹੁਣ 17 ਸਾਲ ਹੋ ਗਏ 17-17.5 ਸਾਲ ਹੋ ਗਏ ਤੇ ਮੈਂ ਉੱਥੇ ਹੀ ਉਦੋਂ ਤੋਂ ਉੱਥੇ ਰਹਿ ਰਿਹਾ ਅੱਛਾ ਹਾਂਜੀ ਮੈਂ ਉਹ ਦੇਸ਼ ਦਾ ਵਸਨੀਕ ਹਾਂ ਮੈਂ ਸਿਟੀ ਜਨਿਆ ਆਸਟ੍ਰੇਲੀਆ ਦਾ ਮਾਸ਼ਾਅੱਲਾ ਹਾਂਜੀ ਅੱਜ ਮੇਰੀ ਵੀਡੀਓ ਚੱਲਣ ਲਈ ਆ ਝੂਠ ਨਹੀਂ ਮੁੱਕਣ ਦੇ ਨੇ ਉਹ ਵਿੱਚ ਹੀ ਮੇਰੀ ਫਿਲਮ ਦੇ ਵਿੱਚ ਹੀ ਬੋਲੀ ਜਾਂਦਾ ਓਏ ਅੰਜਮ ਦਾ ਵਲੌਗ ਚੱਲ ਰਿਹਾ ਵਾ ਹਾਂ ਦੱਸੋ ਉਹ ਤੋਂ ਬੰਦਾ ਉਹ ਵਿੱਚ ਮੇਰੀ ਫਿਲਮ ਬਣ ਰਹੀ ਬਸ ਨਹੀਂ ਕਰਨ ਦਿਆ ਏ ਉਹ ਫਿਲਮ ਬਣ ਰਹੀ ਮੇਰੀ ਅਬ ਕਰ ਨਾ ਕਰ ਹਾਂਜੀ ਸਿਆਣੇ ਕਹਿੰਦੇ ਵੀ ਕਿਸੇ ਨੇ ਨਹਿਰ ਨੂੰ ਕਿਹਾ ਵੀ ਤੂੰ ਵੱਡੀ ਹੋ ਕੇ ਸਮੁੰਦਰ ਬਣਨਾ ਉਹ ਕਹਿੰਦੀ ਵੀ ਵੱਡਾ ਹੋ ਕੇ ਖਾਰਾ ਹੋਣ ਨਾਲੋਂ ਮੈਂ ਨਿੱਕੀ ਚੰਗੀ ਹਾਂ ਚਲੋ ਮਿੱਠੀ ਤਾਂ ਹੈ ਨਾ ਕਿਸੇ ਦੇ ਕੰਮ ਤਾਂ ਆਉਣੀ ਹੈ ਨਾ ਅਸੀਂ ਜੀ ਪ੍ਰਸ਼ਾਦਾ ਛੱਕ ਲਿਆ ਜੀ ਤੇ ਬਾਈ ਨੂੰ ਆਪਣੇ ਬੀਬੀ ਦੇ ਹੱਥਾਂ ਦੀ ਕੜੀ ਪਕੌੜਾ ਬਣਾ ਕੇ ਖਵਾਈ ਬਹੁਤ ਜ਼ਿਆਦਾ ਆਨੰਦ ਆਇਆ ਹਾਂਜੀ ਬਾਈ ਦੀ ਫਰਮਾਇਸ਼ ਸੀਗੀ ਤੇ ਕੜੀ 'ਚ ਪਕੌੜੇ ਪਕਾ ਕੇ ਉਹ ਜਿਹੜੀ ਸਾਡੀ ਇੱਥੇ ਬੜੀ ਬਣਦੀ ਹੈ 8ਵੇਂ ਦਿਨ ਬਣਦੀ ਸਾਡੀ ਤਾਂ ਕੜੀ ਵਿੱਚ ਹਾਂ ਪਨਸੇਰੀ ਲੱਸੀ ਦੀ ਪਾਈ ਵਿੱਚ ਵਾਹ ਜੀ ਵਾਹ ਬਹੁਤ ਸਵਾਦ ਬਹੁਤ ਆਨੰਦ ਆਇਆ ਆਪਾਂ ਸਾਰੀ ਦਾ ਸਵੇਰ ਦਾ ਟਾਈਮ ਪੱਕਣੀ ਸ਼ੁਰੂ ਹੋ ਜਾਂਦੀ ਸ਼ਾਮ ਹੋ ਜਾਂਦੀ ਸਨ ਤਾਂ ਹੀ ਸਿਆਣੇ ਕਹਿੰਦੇ ਸੀ ਵੀ ਕੜੀ ਕੜੇ ਤੇ ਨਿਆਣਾ ਪੜੇ ਟਾਈਮ ਬਹੁਤ ਲੈਂਦੀ ਸਹੀ ਗੱਲ ਹਾਂਜੀ ਅੱਛਾ ਹੁਣ ਅਸੀਂ ਜੀ ਗੱਲਾਂ ਬਾਤਾਂ ਅੱਗੇ ਵੀ ਕਰਦੇ ਰਹੇ ਹਾਂ ਸਮੀ ਕੋਲੋਂ ਜੀ ਗਾਣਾ ਸੁਣਨਾ ਲਓ ਜੀ ਅੰਜਮ ਦੀ ਲੱਗੀ ਹੈ ਮਹਿਫਲ ਅਤੇ ਗਾਣਾ ਇੱਕ ਅੰਜਮ ਜੀ ਜਿਵੇਂ ਤੈਨੂੰ ਪਤਾ ਮੈਂ ਕੋਈ ਖੂਬਸੂਰਤ ਜਿਹਾ ਗਾਣਾ ਚਾਹੁੰਦਾ ਹੁੰਦਾ
ਤੇ ਉਹਨੂੰ ਫਿਰ ਬੜਾ ਸੁਣਦਾ ਵਾਂ, ਪਹਿਲੇ ਆਪ ਸੁਣਦਾ ਵਾਂ ਫਿਰ ਸੁਣਾਉਣਾ, ਫਿਰ ਤੈਨੂੰ ਸੁਣਾਉਣਾ ਹੁੰਦਾ ਵਾਂ। ਤੇ ਗਾਣਾ ਇਦਾਂ ਦਾ ਹੀ ਹੈ, ਬਹੁਤ ਖੂਬਸੂਰਤ ਤੇ ਸੁਰਮਾ ਨਾ ਨਾ ਵੇਚੀ ਜਾ, ਹੁਣ ਸੁਣ ਸੁਣਾ ਗਾਣਾ ਸਾਨੂੰ। ਅੱਛਾ ਕਿਉਂ ਆਹੋ ਚਲੋ ਸ਼ੁਰੂ ਕਰਾ ਭਰਾ, ਟੁੱਟਾ ਦਿਲ ਕਿੱਥੇ ਸੱਜਣਾ ਮੁੜ ਕੇ ਫਿਰ ਜੁੜਦਾ ਏ, ਕੋਈ ਕਾਲੇ ਪਾਣੀ ਜਾ ਕੇ ਕਿੱਥੇ ਫਿਰ ਮੁੜਦਾ ਏ, ਇਹ ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ ਆਉਂਦਾ ਨਹੀਂ, ਜ਼ਹਿਰ ਹੋ ਗਿਆ ਟੁੱਟਿਆ ਈ ਕੁਝ ਇਸ ਤਰ੍ਹਾਂ ਏ, ਇਹ ਦਿਲ ਨੂੰ ਹੁਣ ਪਿਆਰ ਵਿਆਰ ਤਾਂ ਹੋਣਾ ਹੀ ਨਹੀਂ, ਸਾਨੂੰ ਪਿਆਰ ਵਾਲਿਆਂ ਲੁੱਟਿਆ ਈ ਕੁਝ ਇਸ ਤਰ੍ਹਾਂ ਏ, ਇਹ ਦਿਲ ਨੂੰ ਹੁਣ ਪਿਆਰ ਵਿਆਰ ਤਾਂ ਹੋਣਾ ਹੀ ਨਹੀਂ, ਸਾਨੂੰ ਪਿਆਰ ਵਾਲਿਆਂ ਲੁੱਟਿਆ ਈ ਕੁਝ ਇਸ ਤਰ੍ਹਾਂ ਏ, ਡਰ ਗਿਆ ਨਾ, ਨਾਪਣ ਤੁਰ ਗਏ ਸੀ ਗਹਿਰਾਈਆਂ ਅੱਖਾਂ ਵਾਲੀਆਂ ਝੀਲਾਂ ਦੀ, ਮੈਂ ਮਿੱਟੀ ਦੇ ਤੇਲ ਜਿਹਾ ਨਾਲ ਡੱਬੀ ਲੈ ਗਿਆ ਤੀਲਾਂ ਦੀ, ਭਬੂਕੇ ਬਾਲ ਤੇ ਵਾਹ ਵਾਹ, ਇਹ ਚੰਨ ਤਾਰੇ ਤਾਂ ਪੈਰਾਂ ਥੱਲੇ ਲੱਗਦੇ ਨੇ, ਸਾਨੂੰ ਅੰਬਰੋਂ ਫਰਸ਼ਾਂ ਉੱਤੇ ਸੁੱਟਿਆ ਇਸ ਤਰ੍ਹਾਂ ਏ, ਦੁਬਾਰਾ ਯਾਰ ਦੁਬਾਰਾ ਯਾਰ ਦੁਬਾਰਾ ਉਹ ਤੀਲਾਂ ਤੋਂ ਦੁਬਾਰਾ ਭਬੂਕਾ ਬਾਲ, ਨਾਪਣ ਤੁਰ ਗਏ ਸੀ ਗਹਿਰਾਈਆਂ ਅੱਖਾਂ ਵਾਲੀਆਂ ਝੀਲਾਂ ਦੀ, ਮੈਂ ਮਿੱਟੀ ਦੇ ਤੇਲ ਜਿਹਾ ਨਾਲ ਡੱਬੀ ਲੈ ਗਿਆ ਤੀਲਾਂ ਦੀ, ਇਹ ਚੰਨ ਤਾਰੇ ਤਾਂ ਪੈਰਾਂ ਥੱਲੇ ਲੱਗਦੇ ਨੇ, ਸਾਨੂੰ ਅੰਬਰੋਂ ਫਰਸ਼ਾਂ ਉੱਤੇ ਸੁੱਟਿਆ ਇਸ ਤਰ੍ਹਾਂ ਏ, ਇਹ ਦਿਲ ਨੂੰ ਹੁਣ ਪਿਆਰ ਵਿਆਰ ਤਾਂ ਹੋਣਾ ਹੀ ਨਹੀਂ, ਸਾਨੂੰ ਪਿਆਰ ਵਾਲਿਆਂ ਲੁੱਟਿਆ ਈ ਕੁਝ ਇਸ ਤਰ੍ਹਾਂ ਏ, ਕਹਿੰਦਾ ਕੱਖ ਨੀ ਛੱਡਿਆ ਸ਼ਹਿਰ ਤੇਰੇ ਦੀਆਂ ਗਲੀਆਂ ਨੇ, ਰਾਹ ਭੁੱਲ ਜਾਣੇ ਹੁਣ ਪੈਰਾਂ ਦੀਆਂ ਤਲੀਆਂ ਨੇ, ਕੱਖ ਨੀ ਛੱਡਿਆ ਸ਼ਹਿਰ ਤੇਰੇ ਦੀਆਂ ਗਲੀਆਂ ਨੇ, ਰਾਹ ਭੁੱਲ ਜਾਣੇ ਹੁਣ ਪੈਰਾਂ ਦੀਆਂ ਤਲੀਆਂ ਨੇ, ਡਰ ਲੱਗਦਾ ਹੁਣ ਜੋਲ ਵਿਛੋੜੇ ਚੰਦਰੇ ਤੂੰ, ਕਿਸੇ ਆਪਣੇ ਦਾ ਹੱਥ ਛੁੱਟਿਆ ਈ ਕੁਝ ਇਸ ਤਰ੍ਹਾਂ ਏ, ਇਹ ਦਿਲ ਨੂੰ ਹੁਣ ਪਿਆਰ ਵਾਲ ਤਾਂ ਹੋਣਾ ਹੀ ਨਹੀਂ, ਸਾਨੂੰ ਪਿਆਰ ਵਾਲਿਆਂ ਲੁੱਟਿਆ ਈ ਕੁਝ ਇਸ ਤਰ੍ਹਾਂ ਏ, ਕਹਿੰਦਾ ਸਾਡੇ ਉਜੜੇ ਬਾਗਾਂ ਦੇ ਵਿੱਚ ਫੁੱਲਾਂ ਨਾਲ ਸ਼ਿੰਗਾਰ ਕਾਦੇ, ਤੂੰ ਸੁਣ ਕੇ ਜੇ ਗੀਤ ਰੋਈ ਨਾ ਅਸੀਂ ਵੀ ਕਲਾਕਾਰ ਕਾਦੇ, ਸਾਡੇ ਉਜੜੇ ਕਿਹਦੇ, ਸਾਡੇ ਉਜੜੇ ਬਾਗਾਂ ਦੇ ਵਿੱਚ ਫੁੱਲਾਂ ਨਾਲ ਸ਼ਿੰਗਾਰ ਕਾਦੇ, ਤੂੰ ਸੁਣ ਕੇ ਜੇ ਗੀਤ ਰੋਈ ਨਾ ਅਸੀਂ ਵੀ ਕਲਾਕਾਰ ਕਾਦੇ, ਇਹ ਬੂਟੇ ਬਾਟੇ ਪਿਆਰਾਂ ਵਾਲੇ ਨਕਲੀ ਨੇ, ਸਾਨੂੰ ਤੇਜ਼ ਹਵਾਵਾਂ ਪੁੱਟਿਆ ਈ ਕੁਝ ਇਸ ਤਰ੍ਹਾਂ ਏ, ਇਹ ਦਿਲ ਨੂੰ ਹੁਣ ਪਿਆਰ ਵਿਆਰ ਤਾਂ ਹੋਣਾ ਹੀ ਨਹੀਂ, ਸਾਨੂੰ ਪਿਆਰ ਕੀ ਹਾਲ ਚਾਚਾ, ਐਂਡ ਵਾਲਾ ਅੰਤਰਾ ਫਿਰ ਚਾਚੇ ਬੂਟੇ ਦੇ ਆਉਣ ਦੀ ਖੁਸ਼ੀ ਚ ਦੁਬਾਰਾ ਰਿਪੀਟ ਕਰ ਦਿੰਦੇ ਬੂਟਾ ਹੀ ਪੱਟਣ ਲੱਗੇ, ਸਾਡੇ ਉਜੜੇ ਬਾਗਾਂ ਦੇ ਵਿੱਚ ਫੁੱਲਾਂ ਨਾਲ ਸ਼ਿੰਗਾਰ ਕਾਦੇ, ਤੂੰ ਸੁਣ ਕੇ ਜੇ ਗੀਤ ਰੋਈ ਨਾ ਅਸੀਂ ਵੀ ਕਲਾਕਾਰ ਕਾਦੇ, ਇਹ ਬੂਟੇ ਬਾਟੇ ਪਿਆਰਾਂ ਵਾਲੇ ਨਕਲੀ ਨੇ, ਸਾਨੂੰ ਤੇਜ ਹਵਾਵਾਂ ਪੁੱਟਿਆ ਈ ਕੁਝ ਇਸ ਤਰ੍ਹਾਂ ਏ, ਇਹ ਦਿਲ ਨੂੰ ਹੁਣ ਪਿਆਰ ਵਿਆਰ ਤਾਂ ਹੋਣਾ ਹੀ ਨਹੀਂ, ਸਾਨੂੰ ਪਿਆਰ ਵਾਲਿਆਂ ਲੁੱਟਿਆ ਈ ਕੁਝ ਇਸ ਤਰ੍ਹਾਂ ਏ, ਯਾਰ ਕੀ ਬਾਤ ਆ, ਵਾਹ ਵਾਹ, ਮੈਂ ਕਹਿੰਦਾ ਕੀ ਬਾਤ ਆ, ਨੈਕਸਟ ਲੈਵਲ ਸੌਂਗ ਆ ਬਾਬ, ਨੈਕਸਟ ਲੈਵਲ, ਬਹੁਤ ਸੋਹਣਾ ਗਾਣਾ, ਬਹੁਤ ਸੋਹਣਾ ਗਾਣਾ, ਹੋਰ ਤਾਂ ਨਹੀਂ ਗਾਣਾ, ਸ਼ੁਕਰੀਆ।
ਹੋਰ ਗਾਦਾ ਚਾਹ ਪੀ ਲੈਣ ਦੇ ਹਾਂਜੀ ਚਾਹ ਅੱਛਾ ਆਪਣਾ ਹੈ ਨਹੀਂ ਨਹੀਂ ਮੈਂ ਕਹਾ ਇੱਕ ਇਸ ਤੋਂ ਬਾਅਦ ਭਰਾਵਾਂ ਦੇ ਸੌਂਗ ਸਾਰਿਆਂ ਦੇ ਹਾਂ ਹਾਂ ਪਿਆਰ ਮੁਹੱਬਤ ਵਾ ਵਾ ਚਾਚਾ ਚਾਚਾ ਬੂਟਾ ਜੀ ਇਸ ਟਾਈਮ ਨਾ ਰਾਤ ਦਾ ਟਾਈਮ ਆ ਇਹਦੀ ਢਾਰੀ ਇੱਥੋਂ ਬਹੁਤ ਦੂਰ ਆ ਤੇ ਇਹਨੂੰ ਟੈਲੀਫੋਨ ਤੇ ਪਤਾ ਲੱਗਿਆ ਵੀ ਸਾਡੇ ਚੜ੍ਹਦੇ ਪੰਜਾਬ ਚੋਂ ਕੋਈ ਪੁੱਤਰ ਸਾਡਾ ਆਇਆ ਲੈ ਉਸੇ ਟਾਈਮ ਉਹਨੇ ਨਾ ਮੋਟਰਸਾਈਕਲ ਕੱਢਿਆ ਤੇ ਇਸ ਟਾਈਮ ਮੋਟਰਸਾਈਕਲ ਵੀ ਖੋਹ ਲੈਂਦੇ ਆ ਨਾਲ ਕੋਟਦੇ ਵੀ ਆ ਪਰ ਇਹਨੇ ਪਰਵਾਹ ਨਹੀਂ ਕਰੀ ਇਹਨੇ ਉੱਥੋਂ ਕੇਕ ਮਾਰੀ ਤੇ ਦੂਏ ਤੀਏ ਗੇਰ ਦੇ ਵਿੱਚ ਇੱਥੇ ਪਹੁੰਚ ਗਿਆ ਉਹ ਬਿਮਾਰੀ ਇੱਕ ਹੋਰ ਆ ਪੈਸੇ ਥੋੜੇ ਨਿਕਲਣ ਨਾ ਜ਼ਿਆਦਾ ਘੁੱਟਦੇ ਹਾਂ ਥੋੜੇ ਪੈਸੇ ਹੁਣ ਬਹੁਤੀਆਂ ਚਾਟਾਂ ਮਾਰਦੇ ਲੈ ਕੇ ਕਿਉਂ ਲੈ ਕੇ ਕਿਉਂ ਖਾ ਲਈ ਸੱਚੀ ਗੱਲ ਆ ਸਾਡੇ ਇੱਥੇ ਇਦਾਂ ਹੁੰਦੀ ਹਾਂਜੀ ਤਾਂ ਡੇਰੇ ਵਾਲਾ ਆਪਣੇ ਨਾਲ ਆ ਹਾਂ ਡੇਰੇ ਵਾਲਾ ਤੂੰ ਕੋਈ ਹਿੱਸਾ ਪਾ ਵਿੱਚ ਪਾ ਦੇ ਨਹੀਂ ਪਾ ਦੇ ਲੋ ਜੀ ਕਹਿੰਦਾ ਕੀ ਕਹਿੰਦਾ ਫੁੱਲ ਬੀਜੇ ਤੇ ਕੰਡੇ ਹੋਏ ਓਏ ਹੋਏ ਫੁੱਲ ਬੀਜੇ ਤਾਂ ਕੰਡੇ ਹੋਏ ਅਸੀਂ ਇਨਸਾਨ ਵਕਤ ਦੇ ਚੰਡੇ ਹੋਏ ਹਾਏ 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 ਤੇ ਜਿਹਦੇ ਜਿਹਦੇ ਨਾਲ ਚੰਗੀ ਕੀਤੀ ਅਸੀਂ ਉਹਦੇ ਉਹਦੇ ਹੱਥੋਂ ਗੰਦੇ ਹੋਏ ਹਾਏ ਇਹ ਕਿਤੋਂ ਧਾਰ ਲਿਆ ਤੂੰ ਸ਼ੇਰ ਆਪਦਾ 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 ਤੇ ਫਿਰ ਦੇਖ ਕੇ ਇੱਕ ਹੋਰ ਮੈਂ ਬਾਈ ਬਹੁਤ ਲਿਖੇ ਚੀਜ਼ਾਂ ਬਹੁਤ ਲਿਖੀਆਂ ਹੁੰਦੀਆਂ ਨਾ ਚੇਤੇ ਨਹੀਂ ਚੇਤ ਹਾਂ ਇਹ ਰੌਲਾ ਹੁੰਦਾ ਨਹੀਂ ਤੇ ਠੀਕ ਆ ਉਹ ਤੋਂ ਪੜ੍ਹ ਲੈ ਜੋ ਤੇਰਾ ਆਪਦਾ ਉਹ ਤੋਂ ਪੜ੍ਹ ਲੈ ਉਹ ਇੱਕ ਪਿਆਰ ਮੁਹੱਬਤ ਵਾਲਾ ਉਹ ਜਿਹੜਾ ਸੀ ਨਾ ਸਿਆ ਸਾਹਿਬ ਤੂੰ ਹੁਣ ਗੱਲ ਉਹੀ ਕਰ ਦਿੱਤੀ ਆਪੇ ਹੀ ਖੋਲ ਦਿੱਤੀ ਤੂੰ ਵੀ ਯਾਰ ਤੂੰ ਉੱਤੋਂ ਪੜ੍ਹ ਕੇ ਲੈ ਉਹ ਦੌਰ ਹੀ ਚਲੇ ਗਿਆ ਪੜ੍ਹਨ ਵਾਲੇ ਦੇਖਣ ਵਾਲੇ ਹੁਣ ਤਾਂ ਮੌਲਵੀ ਮਸਜਿਦ ਚ ਚਲੇ ਜਾਓ ਮਾਨ ਉਹ ਵੀ ਮੋਬਾਈਲ ਤੇ ਵੇਖ ਕੇ ਤਕਰੀਰ ਕਰਦਾ ਹਾਂਜੀ ਇਦਾਂ ਹੀ ਨਹੀਂ ਅਸਲ ਚ ਹੁਣ ਕਾਪੀਆਂ ਪੈਸ ਹੁਣ ਰਾਈਟਰ ਨਾ ਜਿਹੜੇ ਸਾਰੇ ਦੇਖਣੇ ਲੱਗਣੇ ਤਮਾਸ਼ੇ ਦੇਖਣੇ ਕਦੀ ਉਹਨਾਂ ਕੋਲ ਕੋਈ ਕਿਤਾਬ ਨਹੀਂ ਉਹਨਾਂ ਕੋਲ ਕੋਈ ਸ਼ਾਇਰ ਨਹੀਂ ਜ਼ਬਾਨੀ ਉਹ ਕਾਪੀਆਂ ਪੈਨਸਲ ਵਾਲਾ ਥੋੜਾ ਜਿਹਾ ਥੀਏਟਰ ਦੇਖੇ ਸਾਰੀ ਰਾਤ ਸ਼ਾਮ ਨੂੰ ਸ਼ੁਰੂ ਉਹਨਾਂ ਨੇ ਕਰਨਾ ਸਵੇਰ ਅਜ਼ਾਨਾ ਟਾਈਮ ਉਹਨਾਂ ਨੇ ਬੰਦ ਕਰਨਾ ਅਜੇ ਤੱਕ ਕਦੀ ਨਹੀਂ ਜ਼ਿੰਦਗੀ 'ਚ ਕਿਤਾਬ ਉਹਨਾਂ ਕੋਲ ਦੇਖੀ ਆ ਉਹ ਦੇਖਣ ਗਿਆ ਵੀ ਇਸ ਤੋਂ ਅਗਲਾ ਫਿਕਰਾ ਕੀ ਆ ਸਹੀ ਗੱਲ ਹੈ ਸਾਰੀ ਰਾਤ ਜ਼ਬਾਨੀ ਉਹਨਾਂ ਨੇ ਚੱਲਣਾ ਜੀ ਤੇ ਹੁਣ ਚੋਰੀ ਇੱਕ ਸ਼ੇਰ ਆ ਜੀ ਅੱਧਾ ਕਹਿ ਕੇ ਦਦਾ ਦਾ ਬਟਨ ਨੱਪਦੇ ਕਿ ਨਹੀਂ ਆਪਾਂ ਨਹੀਂ ਨੱਪਦੇ ਖੁੱਲਾ ਜੋ ਤਈ ਕਹੋਗੇ ਹਾਂਜੀ ਮੈਨੂੰ ਤਾਂ ਇਹ ਖੁਸ਼ੀ ਆ ਚਾਹੇ ਜੋ ਵੀ ਆ ਪਰ ਤੁਸੀਂ ਲਿਖ ਤਾਂ ਪੰਜਾਬੀ 'ਚ ਰਹੇ ਹਾਂ ਹਾਂ ਲਿਖ ਪੰਜਾਬੀ ਤੁਸੀਂ ਗੱਲ ਤਾਂ ਪੰਜਾਬੀ ਦੀ ਕਰ ਰਹੇ ਹਾਂ ਤੁਸੀਂ ਬੋਲ ਤਾਂ ਪੰਜਾਬੀ ਰਹੇ ਹਾਂ ਗੱਲ ਤਾਂ ਆਹ ਇਹ ਗੱਲਾਂ ਉਹ ਨੇ ਜਿਹੜੀਆਂ ਸਾਡੇ ਵਰਗੇ ਹਿਮਾਚਲ ਬੰਦੇ ਨੂੰ ਸਮਝ ਆਉਣਗੀਆਂ ਨਹੀਂ ਉਹ ਹੱਸਦੇ ਆ ਗੱਲਾਂ ਸੋਹਣੀਆਂ ਤੁਹਾਡੀਆਂ ਆਪਦੀ ਥਾਂ ਤੇ ਜਿਹੜੀਆਂ ਗੱਲਾਂ ਤੁਹਾਡੀਆਂ ਪੂਰੀਆਂ ਤੁਹਾਡੀਆਂ ਬੀਤ ਦੀਆਂ ਗੱਲਾਂ ਸੋਹਣੀਆਂ ਗੱਲਾਂ ਤੇ ਇੱਕ ਮੇਰਾ ਗੀਤ ਵੀ ਪੰਜਾਬ ਆਇਆ ਵਾ ਹੁਣੇ ਨਵਾਂ ਆਇਆ ਹਾਂ ਨਵਾਂ ਆਇਆ ਫਿਰ ਉਹ ਗਾਣਾ ਵਿੱਚ ਮਨਸੂਰ ਨੇ ਗਾਇਆ ਹਾਂ ਉਹਦੀਆਂ ਮੈਂ ਤੁਹਾਨੂੰ ਕੁਝ ਲੈਣਾ ਸੁਣਾਉਣਾ ਇਹ ਤਾਂ ਗਵਈਆ ਮਾਣਨੀ ਸੀ ਉੱਤੋਂ ਸ਼ਾਇਰ ਬਣ ਗਿਆ ਉਹ ਤੋਂ ਸ਼ਾਇਰ ਬਣ ਗਿਆ ਪੰਜਾਬੀ ਪੈ ਜਾਗੇ ਹਾਂ ਪੰਜਾਬ ਤੇ ਗੀਤ ਲਿਖਿਆ ਵਾ ਅੱਛਾ ਉਹਨੇ ਤਾਂ ਸੁਣ ਕੇ ਵੇਚਣੀ ਹੈ ਹੁਣ ਫੱਕੀ ਵੇਚਣੀ ਨਹੀਂ ਨਾ ਵੇ ਸ਼ੁਰੂ ਕਰ ਦੇ ਵੇਚਣਾ ਬਣ ਦੇ ਬਸ ਕਹਿੰਦਾ ਹੋ ਪੁੱਠਿਆਂ ਸੁਭਾ ਦੇ ਤੇ ਸਿੱਧਿਆਂ ਜਵਾਬਾਂ ਦੇ ਅਣਖੀ ਜੀ ਮਿੱਟੀ ਤੇ ਪੋਤਿਆਂ ਪੰਜਾਬਾਂ ਦੇ ਹੋ ਜੁੱਤੀ ਕੱਢਵੀ ਜੁੱਸਾ ਵੀ ਸੈੱਟ ਆ ਹੋ ਨਵੇਂ ਤੋਂ ਨਵੇਂ ਡਰੈਸ ਆ ਰੋਜ਼ ਹੀ ਆਉਂਦੀ ਥਰੈਟ ਆ ਤਾਂ ਵੀ ਰੱਬ ਦੀ ਸਾਨੂੰ ਬਲੈਸ ਆ ਮੁੱਢ ਤੋਂ ਹੀ ਝੱਲੇ ਜਿੰਨਾ ਹਿੱਕਾਂ ਤੇ ਤੂਫਾਨ ਦੱਸ ਉਹਨਾਂ ਨੂੰ ਕੀ ਕਹਿੰਦੀਆਂ ਹਨੇਰੀਆਂ ਹੋ ਮਿੱਤਰਾ ਪੰਜਾਬ ਵਿੱਚ ਜੰਮਣਾ ਪੈਂਦਾ ਏ ਐਵੇਂ ਆਉਂਦੀਆਂ ਨੀ ਖੂਨ 'ਚ ਦਲੇਰੀਆਂ ਹੋ ਮਿੱਤਰਾ ਪੰਜਾਬ ਵਿੱਚ ਜੰਮਣਾ ਪੈਂਦਾ ਏ ਐਵੇਂ ਆਉਂਦੀਆਂ ਨੀ ਖੂਨ 'ਚ ਦਲੇਰੀਆਂ ਹੋ ਜਿੱਦਾਂ ਆਉਂਦੀ ਸਾਥੋਂ ਵਾਈਬ ਨਹੀਂ ਓ ਸਭ ਵੱਲੋਂ ਹੋ ਸਾਡੀ ਝੜਦੀ ਕਲਾਇਆ ਹੁੰਦੀ ਰੱਬ ਵੱਲੋਂ ਧੂੜ ਠਾਲ ਦੇ ਪੰਜਾਬੀ ਪਾਸਾ ਚੜਦਾ ਜਾ ਲੈਂਦਾ ਪਹਿਲਾਂ ਆਉਂਦੀ ਸਾਨੂੰ ਕਾਲ ਪਏ ਰੱਬ ਵੱਲੋਂ ਹੋ ਧੱਕਾ ਕਰਨ ਲਈ ਅੱਜ ਤਾਈ ਜੋ ਸਾਡੇ ਵੱਲ ਆਈਆਂ ਧੱਕਾ ਕਰਨ ਲਈ ਅੱਜ ਤਾਈ ਜੋ ਸਾਡੇ ਵੱਲ ਆਈਆਂ ਲੱਤਾਂ ਤੋੜੀਆਂ ਨੇ ਜੱਟਾਂ ਨੇ ਬਥੇਰੀਆਂ ਓ ਮਿੱਤਰਾ ਪੰਜਾਬ ਵਿੱਚ ਜੰਮਣਾ ਪੈਂਦਾ ਏ ਐਵੇਂ ਆਉਂਦੀਆਂ ਨੇ ਖੂਨ ਚ ਦਲੇਰੀਆਂ ਗੱਲ ਹੁੰਦੀ ਪਈ ਆ ਪੰਜਾਬ ਦੀ ਕਰੋ ਕਰੋ ਇਹ ਸ਼ੇਰ ਜ਼ੇਬੀ ਨੇ ਪੜਿਆ ਸੀ ਹਾਏ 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 ਤਾਂ ਮੇਰੇ ਉਸਤਾਦ ਜ਼ੇਬੀ ਹੰਜਰਾ ਨੇ ਲਿਖਿਆ ਮੇਰਾ ਸੀ ਮੈਂ ਕੁਰਬਾਨ ਕਹਿੰਦਾ ਮੈਂ ਪੁੱਤ ਹਾਂ ਪੰਜਾਬ ਦਾ ਤੇ ਪੰਜਾਬੀ ਮੇਰੀ ਮਾਂ ਇਹ ਬੋਲ ਕੇ ਠਰੇ ਕਾਲਜਾ ਜਿਵੇਂ ਬੋਰਡ ਦੀ ਠੰਡੀ ਛਾਂ ਅੰਗਰੇਜ਼ ਤੇ ਬਣਦੇ ਸਾਰੇ ਇੱਥੇ ਕੋਈ ਲੈਂਦਾ ਨਹੀਂ ਇਹਦਾ ਨਾਂ ਇਹ ਬੋਲੀ ਮੇਰੀ ਮਾਂ ਦੀ ਕਿਵੇਂ ਮਾਸੀ ਕਰਾਂਗਾ ਮੇਰੇ ਬੋਲਦੇ ਰਹੇ ਪੁਰਖੇ ਮੈਂ ਪੰਜਾਬੀ ਬੋਲਾਂ ਤਾਂ ਮੈਂ ਪੁੱਤ ਹਾਂ ਪੰਜਾਬ ਦਾ ਤੇ ਪੰਜਾਬੀ ਮੇਰੀ ਮਾਂ ਵਾਹ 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 ਪੰਗੂ ਸਾਹਿਬ ਪਹਿਲਾਂ ਤਾਂ ਇਹਨਾਂ ਨੇ ਜਿਵੇਂ ਦਲੇਰੀ ਦੀ ਗੱਲ ਕੀਤੀ ਨਾ ਅੱਗੇ ਪੰਜਾਬ ਦੀ ਕਿ ਸਾਨੂੰ ਗਾਨੇ ਬੰਨ ਕੇ ਮੌਤ ਦੇ ਸਾਨੂੰ ਗਾਨੇ ਬੰਨ ਕੇ ਮੌਤ ਦੇ ਆਪ ਜੰਗ ਲਈ ਟੋਰੇ ਮਾਂ ਨਹੀਂ ਪਿੰਡ ਵਿੱਚ ਕੰਡ ਵਿਖਾਵਣੀ ਤੈਨੂੰ ਬੱਚਿਆ ਰੱਬ ਦਾ ਨਾਂ ਅਸੀਂ ਬੰਮ ਸੀਨਿਆਂ ਤੇ ਬੰਨ ਕੇ ਤਾਂ ਵੜ ਗਏ ਵਿੱਚ ਯਾਰਾਂ
ਅਸੀਂ ਧੂੜ ਚ ਟੈਂਕ ਉਡਾਤੇ ਤੇ ਦਿੱਤੀਆਂ ਪੁੱਟ ਜੜਾਂ, ਅਸਾਂ ਨਾਭੀ ਨਾ ਕੋਈ ਮੰਨਿਆ, ਅਸੀਂ ਪਲਕਾਰੋ ਪਲਕਾਰ, ਨਹੀਂ ਮੱਥਾ ਟੇਕਣ ਜਾਣਦੇ ਕਿਸੇ ਅਕਬਰ ਦੇ ਦਰਬਾਰ, ਨਹੀਂ ਮੱਥਾ ਟੇਕਣ ਜਾਣਦੇ ਕਿਸੇ ਅਕਬਰ ਦੇ ਦਰਬਾਰ, ਤੇ ਮੈਂ ਦੁੱਲਾ ਭੱਟੀ ਬਾਰਦਾ, ਮੇਰੀ ਮੁਗਲ ਨਾ ਭੁਲਸਣ ਯਾਦ, ਮੈਨੂੰ ਰੋਲਣ ਵਾਲੇ ਰੁਲ ਗਏ, ਮੈਂ ਹੱਲੇ ਤਿੱਕਰ ਸ਼ਾਦ, ਮੈਂ ਅਣਖੀ ਪੁੱਤ ਹਾਂ ਲਾਡਲਾ, ਮੈਨੂੰ ਸਭ ਆਖਣ ਵਰਿਆਮ, ਮੇਰੇ ਪੁਲਸਾਂ ਪੱਠੇ ਢੋਂਦੀਆਂ, ਮੈਨੂੰ ਡਿਪਟੀ ਕਰੇ ਸਲਾਮ। ਤੇ ਪੰਗੂ ਸਾਹਿਬ, ਕਲਚਰਲ ਚੀਜ਼ਾਂ ਜਿਹੜੀਆਂ ਨਾ ਉਹ ਘੱਟਦੀਆਂ ਜਾ ਰਹੀਆਂ ਕਾਫੀ, ਆਪਾਂ ਦੇਖਿਆ ਕਿ ਨਾ ਰਹੇ ਉਸ ਜ਼ਮਾਨੇ ਮੁੰਜਦੇ, ਨਾ ਦਿਸਣ ਕਿਤੇ ਧੋਤੀਆਂ ਕੁੰਜਦੇ, ਨਾ ਤਕਲਾ ਨਾ ਚਰਖਾ ਰਿਹਾ, ਨਾ ਮੱਖਣ ਨਾ ਟੁੱਕਰ ਬਿਆ, ਤੇ ਨਾ ਬਨੇਰੇ ਤੇ ਕਾਂ ਹੁਣ ਬੋਲੇ, ਨਾ ਸਰਦਲ ਤੇ ਘਿਓ ਕੋਈ ਡੋਲੇ, ਨਾ ਕੋਈ ਦਹੀਆਂ ਮਲ ਮਲ ਨਹਾਵੇ, ਨਾ ਕੋਈ ਰੋਹ ਵਿੱਚ ਲੱਸੀ ਪਾਵੇ, ਤੇ ਨਾ ਚਾਟੀ ਨਾ ਰਹੀ ਮਧਾਣੀ, ਨਾ ਟਿੰਡਾਂ ਵਿੱਚ ਛਲਕੇ ਪਾਣੀ, ਨਾ ਗਾਟੀ ਨਾ ਝੂਟੇ ਰਹੇ, ਨਾ ਫਲੀਆਂ ਤੇ ਜੱਟੀ ਬਏ, ਨਾ ਲੱਡੂ ਨਾ ਰਹੇ ਮਖਾਣੇ, ਯਾਦ ਆਉਂਦੇ ਨੇ ਵਕਤ ਪੁਰਾਣੇ, ਤੇ ਖੂਹ ਦੀਆਂ ਟਿੰਡਾਂ ਥੱਕ ਟੁੱਟ ਗਈਆਂ, ਦਿਸਣ ਨਾ ਕਿਧਰੇ ਪੀਂਘਾਂ ਪਈਆਂ, ਹਲ ਪੰਜਾਲੀ ਥੱਕ ਹੰਬਹਾਰੀ, ਗੜਵਾ ਘਾਗਰ ਪਰੇ ਨਦਾਰੀ, ਤੇ ਅੱਡੋ ਅੱਡ ਰਸੋਈਆਂ ਹੋਈਆਂ, ਵੱਖਰੇ ਚੁੱਲ੍ਹੇ ਵੱਖਰੀਆਂ ਡੋਈਆਂ, ਅੱਖ ਦਾ ਪਾਣੀ ਰੋ ਰੋ ਹੰਬਿਆ, ਦਿਸਣ ਨਾ ਕਿਧਰੇ ਸਾਂਝਾਂ ਪਈਆਂ, ਤੇ ਫਿਰ ਡਿਸ਼ ਪ੍ਰਦਾਨ ਹੋਈ ਵਿੱਚ ਘਰ ਦੇ, ਸ਼ਰਮ ਹਯਾ ਦੇ ਲੈ ਗਏ ਪਰਦੇ, ਪੱਗ ਚੁੰਨੀ ਵੀ ਹੋਈ ਪਰਾਉਣੀ, ਲੁੱਚ ਪੁਣੇ ਦੀ ਹੋਈ ਫਿਰ ਬੋਣੀ, ਤੇ ਬੁੱਢੜੀ ਦਾ ਕੋਈ ਖੂੰਡ ਨਹੀਂ ਫੜਦਾ, ਰਹਿਮਤ ਦਾ ਨਹੀਂ ਬੱਦਲ ਵਰਦਾ, ਸੁੰਨੇ ਪਿੰਡ ਦੇ ਦਾਰੇ ਲੱਗਣ, ਬਾਬੇ ਘਰਾਂ 'ਚ ਭਾਰੇ ਲੱਗਣ, ਧੁੱਪਾਂ ਤਲਖੀਆਂ ਵੱਧਦੀਆਂ ਜਾਵਣ, ਰਹਿਮਤ ਦਾ ਨਹੀਂ ਵਰਦਾ ਸਾਵਣ, ਧੁੱਪਾਂ ਤਲਖੀਆਂ ਵੱਧਦੀਆਂ ਜਾਵਣ, ਅਤੇ ਉਹਦਾ ਸਦਕਾ ਕਰਮ ਤੂੰ ਕਰ ਦੇ, ਜਿਹਦਾ ਸਾਰੀ ਕਲਮਾ ਪੜ੍ਹਦੇ, ਮੌਲਾ ਉਹਦਾ ਸਦਕਾ ਕਰਮ ਤੂੰ ਕਰ ਦੇ। ਸ਼ਹਿਰਾਂ ਦੇ ਵਿੱਚ ਤੇ ਖਤਮ ਹੋ ਗਿਆ ਕੰਮ, ਤੇ ਹੁਣ ਪਿੰਡਾਂ ਦੀ ਵਾਰੀ ਆ, ਜਿਹੜੇ ਹਿਸਾਬ ਨਾਲ ਕੰਮ ਚੱਲ ਰਿਹਾ ਨਾ ਨਿਊ ਜਨਰੇਸ਼ਨ ਦਾ, ਜਾਂ ਸਾਰੇ ਉਹ ਨਹੀਂ ਪਤਾ ਇਹ ਚੀਜ਼ਾਂ ਦਾ, ਤੌੜੀ ਦਾ ਨੀ ਪਤਾ, ਚੁੱਲ੍ਹਿਆਂ ਦਾ ਨੀ ਪਤਾ, ਚੀਜ਼ਾਂ ਭੁੱਲ ਗਈਆਂ ਸਾਰੀਆਂ, ਖਤਮ ਹੋ ਗਈਆਂ ਸ਼ਹਿਰਾਂ 'ਚੋਂ, ਖਤਮ ਹੋ ਗਈਆਂ ਪਿੰਡਾਂ ਦੀ। ਇਹ ਜੀ ਸਾਡੇ ਜੀ ਉਸਮਾਨ ਸਾਹਿਬ ਲੋਹਾ ਤੱਤਾ ਦੇਖ ਕੇ ਸੱਟ ਮਾਰ ਦਿੰਦੇ, ਬਹੁਤ ਸੋਹਣਾ ਗਾ, ਬਹੁਤ ਜ਼ਿਆਦਾ ਸੋਹਣਾ ਵੀ। ਅਸੀਂ ਉੱਥੋਂ ਉੱਠ ਕੇ ਫਿਰ ਆ ਗਏ ਇੱਥੇ ਖੇਤਾਂ ਦੇ ਵਿੱਚ ਬੈਠੇ ਹਾਂ, ਰਾਤ ਦਾ ਟਾਈਮ ਆ, ਅਤੇ ਖੇਤਾਂ ਦੇ ਵਿੱਚ ਇੱਥੇ ਅਸੀਂ ਲਾਈਟ ਲਾ ਕੇ ਬੈਠੇ ਹਾਂ, ਹਾਂ ਇੱਥੇ ਖੁੱਲ੍ਹੀ ਥਾਂ ਦੇ ਵਿੱਚ। ਕੈਸਾ ਲੱਗ ਰਿਹਾ ਬਾਈ, ਅਤੇ ਕਿੱਦਾਂ? ਮੈਂ ਕਹਿੰਦਾ ਵੀ ਕਿਹੜੇ ਲਫ਼ਜ਼ਾਂ ਨੇ ਬਿਆਨ ਕਰਾਂ, ਬਹੁਤ ਮੁਹੱਬਤ ਹੈ ਸਾਰੇ ਭਰਾਵਾਂ ਦੀ, ਅਤੇ ਉੱਤੋਂ ਇੱਦਾਂ ਖੁੱਲ੍ਹੇ 'ਚ ਬਹਿਣਾ, ਇਹ ਸਾਡੇ ਉੱਧਰ ਰਿਵਾਜ਼ ਖਤਮ ਹੋ ਗਿਆ ਪਿੰਡਾਂ ਦਾ। ਅੱਛਾ, ਸਾਡੇ ਖਤਮ ਹੋ ਗਿਆ ਇਹ ਸਾਡੇ ਫੈਸ਼ਨੇਬਲ ਹੋ ਗਏ ਲੋਕ, ਮਤਲਬ ਵੈਸਟਰਨ ਨੂੰ ਫੋਲੋ ਕਰਦੇ ਆ, ਹੁਣ ਇਹ ਚੀਜ਼ਾਂ ਖਤਮ ਹੁੰਦੀਆਂ ਜਾਂਦੀਆਂ, ਕੁਛ ਹੋਣਗੇ ਜਿਹੜੇ ਬਹਿੰਦੇ ਹੋਣਗੇ ਸੱਥਾਂ 'ਚ, ਨਹੀਂ ਤਾਂ ਹੁਣ ਬਹੁਤ ਘੱਟ ਹੋ ਗਿਆ ਕੰਮ ਇਹ ਵਾਲਾ, ਇਹ ਰਲ ਕੇ ਬਹਿਣ ਵਾਲਾ ਕੰਮ ਹੈ ਨਹੀਂ ਆ ਉੱਧਰ, ਕੰਮ ਇਹ ਬਿਲਕੁਲ ਖਤਮ ਹੋ ਰਿਹਾ ਹੌਲੀ ਹੌਲੀ। ਅਸੀਂ ਨਾ ਬਾਈ ਪੰਗੂ, ਅਸੀਂ ਗੱਲ ਕਰਦੇ ਹੁੰਦੇ ਹਾਂ ਕਿ ਰਲ, ਇਹ ਜਿਹੜੀ ਸਾਂਝ ਸੀ ਨਾ, ਇਹ ਪੰਜਾਬ ਦੀ ਸਾਂਝ ਸੀ, ਰਾਤ ਨੂੰ ਬਹਿਣਾ ਸੀ। ਚਾਚਾ ਬੂਟਾ, ਤੁਹਾਡੇ ਦੌਰ ਦੀਆਂ ਗੱਲਾਂ, ਹਾਂਜੀ, ਵੀ ਹੁੱਕੇ ਧਰ ਕੇ ਥੜਿਆਂ 'ਤੇ ਬਹਿੰਦੇ, ਰਲ ਕੇ ਕੰਮ ਕਰਨੇ, ਰਲ ਕੇ ਬਹਿਣਾ, ਅਤੇ ਦੇਖੋ ਵੀ ਇਹ ਹੁਣ ਸਾਡੇ ਭਰਾ ਜਿਹੜੇ ਵਿਛੜੇ ਕਿਤੇ ਕਿਤੇ ਬੈਠੇ, ਅਮਰੀਕਾ, ਕੈਨੇਡਾ, ਕੋਈ ਕਿਸੇ ਜਰਮਨੀ, ਫਰਾਂਸ, ਸਾਊਦੀਆ, ਦੁਬਈ, ਕਿੱਥੇ ਕਿੱਥੇ ਬੈਠੇ ਹਾਂ, ਅਤੇ ਹੁਣ ਰੱਬ ਦੁਬਾਰਾ ਉਹ ਉੱਦਾਂ ਹੀ ਸਾਨੂੰ ਮਿਲਾਈ ਜਾਂਦਾ, ਅਸੀਂ ਉੱਦਾਂ ਹੀ ਬੈਠੀ ਜਾਂਦੇ ਹਾਂ ਜਿੱਦਾਂ ਸਾਡੇ ਬਜ਼ੁਰਗ 100 ਸਾਲ ਪਹਿਲਾਂ ਬਹਿੰਦੇ ਸੀ ਨਾ, ਜਦੋਂ ਪਾਕਿਸਤਾਨ ਬਣਨ ਤੋਂ ਪਹਿਲਾਂ ਇਸ ਗੁਰਦੁਆਰੇ ਤੋਂ, ਜਿੱਦਾਂ ਤੁਹਾਡੇ ਸਾਡੇ ਬਜ਼ੁਰਗ ਅੱਗੇ ਬਹਿੰਦੇ ਸੀਗੇ, ਅਸੀਂ ਹੁਣ ਉੱਦਾਂ ਬੈਠੇ ਹਾਂ। ਕੈਮਰਾ ਕਿੱਧਰ ਆ? ਹਾਂ, ਅਸੀਂ ਹੁਣ ਉੱਦਾਂ ਬੈਠੇ ਹਾਂ, ਉੱਦਾਂ ਰਲ ਕੇ ਬੈਠੇ ਹਾਂ, ਉਸ ਯਾਦ ਨੂੰ, ਉਸ ਗੱਲ ਨੂੰ ਅਸੀਂ ਦੁਬਾਰਾ, ਮੇਰੇ ਮਾਲਕ ਨੇ ਚਾਹਿਆ ਤੇ ਅਸੀਂ ਉਹ ਦੁਬਾਰਾ ਯਾਦ ਤਾਜ਼ਾ ਕਰਤੀ, ਤੇ ਸ਼ੁਕਰ ਕਰਦੇ ਹਾਂ ਅਸੀਂ ਇਸ ਗੱਲ ਤੇ, ਲੱਖ ਤੇ ਹਜ਼ਾਰ ਵਾਰੀ ਸ਼ੁਕਰ ਕਰਦੇ ਹਾਂ ਕਿ ਉਹ ਦੁਬਾਰਾ ਰਲ ਕੇ ਬੈਠੇ ਹਾਂ, ਦੁਬਾਰਾ ਉਹ ਸਾਂਝ ਬਣੀ। ਸਰੋਇਆ ਸਾਹਿਬ, ਤੁਸੀਂ ਗੱਲ ਕਰਦੇ ਜੇ, ਜਿਹੜੀ ਆ ਗੱਲ ਨਾ ਵੀ ਰਲ ਕੇ ਬਹਿਣ ਵਾਲੀ ਹੈ ਜਾਣ ਵਾਲੀ, ਉਹ ਦੌਰ ਏਦਾਂ ਦਾ ਸੀ, ਉਦੋਂ ਕਹਿੰਦੇ ਸੀ ਵੀ ਜਿਹਦੇ ਘਰ ਦਾਣੇ ਮੁੱਕ ਗਏ ਨਾ ਉਹ ਵਿਆਹ ਰੱਖ ਲਵੇ। ਓਏ ਹੋਏ ਹੋਏ ਹੋਏ, ਅੱਛਾ,
ਜਿੰਦੇ ਘਰ ਦਾਣੇ ਮੁੱਕ ਗਏ ਉਹ ਵਿਆਹ ਰੱਖ ਲਵੇ ਬੱਚੀ ਦਾ, ਉਹ ਆਖੇ ਜੀ ਮੈਂ ਬੱਚੀ ਦੇ ਦਿਨ ਦੇ ਤੇ ਬੱਚੀ ਦੀ ਸ਼ਾਦੀ ਕਰਨੀ ਰੱਖ ਦੇਵੇ ਤੇ ਆਟੋਮੈਟਿਕ ਹਰ ਸ਼ੈ ਆਪੇ ਹੀ ਆ ਜਾਂਦੀ ਜੇ ਇੱਧਰੋਂ ਤੂੰ ਆ ਗਿਆ ਸਮੀ ਆ, ਉਹਨੇ ਕਿਹਾ ਯਾਰ ਮੇਰੇ ਕੋਲ ਉੱਥੇ ਬਾਲਣ ਪਿਆ ਲੈ ਜਾ ਵੱਢ ਕੇ ਤੂੰ ਸ਼ਾਦੀ ਰੱਖੀ ਆ, ਮੇਰੇ ਕੋਲ ਦਾਣੇ ਪਏ ਮੈਂ ਦੋ ਬੋਰੀਆਂ ਦਾਣੇ ਸਮੀ ਵੱਲ ਘਲਾ ਤੇ ਯਾਰ ਉਹਦੀ ਬੱਚੀ ਦੀ ਸ਼ਾਦੀ ਆ ਬਿਲਕੁਲ, ਜੋ ਕਿਸੇ ਦਾ ਹੁੱਬੇ ਤਫੀਕ ਹੈ ਉਹ ਸਾਰਿਆਂ ਨੇ ਉਹਦੀ ਐਵੇਂ ਧੱਕੇ ਨਾਲ ਮਦਦ ਕਰਨੀ ਵੀ ਯਾਰ ਉਹਨੇ ਬੱਚੀ ਦੀ ਸ਼ਾਦੀ ਰੱਖੀ ਆ ਉਹਨੂੰ ਦਿਓ ਜੋ ਚਾਹੀਦਾ ਉਹਨੂੰ। ਕੈਸੀ ਗੱਲ, ਕੈਸੀ ਗੱਲ। ਤੇ ਸਿਆਣੇ ਕਹਿੰਦੇ ਸੀ ਉਦੋਂ ਵੀ ਜੇ ਕਿਸੇ ਦਾ ਬਾਲਣ ਮੁੱਕ ਜਾਵੇ ਤੇ ਉਹ ਕੋਠਾ ਢਾ ਲਵੇ, ਸਹੀ ਗੱਲ ਹੈ, ਜੇ ਬਾਲਣ ਮੁੱਕ ਜਾਏ ਕੋਠਾ ਢਾ ਲਵੇ, ਉਹ ਕੋਠਾ ਢਾ ਲਵੇ ਹਰ ਬੰਦੇ ਨੇ, ਉਹ ਯਾਰ ਸਮੀ ਇਹਦਾ ਕੋਠਾ ਡਿੱਗ ਪਿਆ, ਉਹ ਯਾਰ ਦਿਓ ਇਹਨੂੰ ਸ਼ਤੀਰ, ਇਹਨੂੰ ਟਾਣੇ ਵੱਢ ਲਾ ਯਾਰ, ਉੱਥੇ ਜਾ ਕੇ ਬਾਲਣ ਲੈ ਆ ਤੇ ਉਹ ਲਿਆ ਕੇ ਤੇ ਇਹਦੇ ਉੱਤੇ ਤੂੰ ਬਾਲੇ ਚੜਾ ਆ ਕੇ ਕਹਿਣਾ ਵੀ ਮੇਰੇ ਸਿੱਧੀ ਟਾਲੀ ਖਲੋਤੀ ਆ, ਬੇਰੀ ਖਲੋਤੀ, ਉਹਦੀ ਯਾਰ ਬਾਲੇ ਵੀ ਬਣ ਜਾਣੇ ਆ, ਵੱਢ ਲਾ ਵੱਢ ਲਾ ਵੱਢ ਲਾ ਜਾ ਕੇ, ਕਿਸੇ ਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਯਾਰ ਹੁਣ ਤਾਂ ਜੇ ਕਿਸੇ ਦਾ ਕੋਠਾ ਡਿੱਗ ਪਿਆ ਭਾਵੇਂ ਥੱਲੇ ਆ ਕੇ ਮਰ ਜਾ, ਕੱਢਣ ਕੋਈ ਨਹੀਂ ਜਾਂਦਾ, ਹੁਣ ਕੱਢਣ ਕੋਈ ਨਹੀਂ ਜਾਂਦਾ, ਹਾਏ ਹਾਏ ਹਾਏ, ਉਹ ਕੋਠਾ ਡਿੱਗ ਪਿਆ ਥੱਲੇ ਆ ਜਾਏ ਤੇ ਕੱਢਣ ਕੋਈ ਨਹੀਂ ਜਾਂਦਾ, ਮੁਹੱਬਤਾਂ ਚਾਚਾ ਜੀ ਸੱਚੀਆਂ ਹੀ, ਉਦੋਂ ਸੱਚੀਆਂ ਸੀ, ਉਦੋਂ ਪਿਆਰ ਹੀ ਇੱਕ ਦੂਜੇ ਦੇ ਦਿਲਾਂ 'ਚ, ਅੱਜ ਵਾਂਗੂ ਨਹੀਂ, ਮੁਹੱਬਤਾਂ ਸੱਚੀਆਂ ਸੀ ਨਾ ਜੀ, ਤੇ ਫਿਰ ਕੋਈ ਕੋਈ ਚੀਜ਼ ਸਦਾ ਬਹਾਰ ਹੁੰਦੀ ਆ, ਕੋਈ ਕੋਈ ਚੀਜ਼ ਸਦਾ ਬਹਾਰ ਹੁੰਦੀ ਆ, ਸਦਾ ਬਹਾਰ ਉਸ ਚੀਜ਼ ਨੂੰ ਕਿਹਾ ਜਾਂਦਾ ਕਿ ਤੂੰ ਮੈਨੂੰ ਗੱਲ ਸੁਣਾ ਰਿਹਾ ਨਾ ਤੇ ਤੂੰ ਮੈਨੂੰ 10 ਵਾਰੀ ਸੁਣਾਈ ਆ ਤੇ ਮੇਰੀ ਚਾਹਤ ਵੱਧਦੀ ਜਾਣੀ ਵੀ ਯਾਰ ਸਮੀ ਇੱਕ ਵਾਰੀ ਤਾਂ ਹੋਰ ਸੁਣਾ, ਇਹਨੂੰ ਕਹਿੰਦੇ ਆ ਸਦਾ ਬਹਾਰ। ਉਦੋਂ ਸੀ ਇਹ ਗੱਲ ਸਦਾ ਬਹਾਰ, ਉਹ ਸੱਚੀ ਗੱਲ ਸੀ ਤੇ ਉਹਦੇ ਚੋਂ ਸਵਾਦ ਵੀ ਸੱਚਾ ਹੀ ਆਉਂਦਾ, ਸੱਚਾ ਸੱਚਾ, ਜਿਹੜੀ ਗੱਲ ਸੱਚੀ ਹੋਵੇ ਨਾ ਉਹਦੇ ਚੋਂ ਸਵਾਦ ਆਉਂਦਾ, ਤੇ ਜੇ ਬੰਦਾ ਝੂਠ ਮਾਰਦਾ ਹੋਵੇ ਤੇ ਇਮਾਨਦਾਰੀ ਦੀ ਗੱਲ ਆ ਬੰਦੇ ਦੇ ਮੂੰਹ ਤੋਂ ਦਿਸ ਪੈਂਦਾ ਵੀ ਯਾਰ ਬੰਦਾ ਗੱਲਾਂ ਤਾਂ ਕਰਦਾ ਪਿਆ ਵੀ ਮਾਰੀ ਝੂਠ ਹੀ ਆ, ਜਾਂ ਇਹਦੇ 'ਚ ਸ਼ੱਕ ਤਾਂ ਨਹੀਂ, ਮਹਿਸੂਸ ਨਹੀਂ ਹੋ ਜਾਂਦਾ ਉਹ ਬੰਦੇ ਦੇ ਗੱਲ ਕਰਦੇ ਦੇ ਚਿਹਰੇ ਤੋਂ ਕਿ ਯਾਰ ਇਹ ਬੰਦਾ ਗੱਲਾਂ ਕਰੀ ਲੇਕਿਨ ਮਾਰੀ ਝੂਠ ਹੀ ਆ, ਪਤਾ ਲੱਗ ਜਾਂਦਾ, ਲੇਕਿਨ ਉਦੋਂ ਜਿਹੜੀ ਗੱਲ ਬੰਦਾ ਕਰਦਾ ਸੀ ਨਾ ਉਹਦੇ 'ਚ ਝੂਠ ਨਹੀਂ ਸੀ ਹੁੰਦਾ, ਉਹ ਗੱਲ ਸਦਾ ਬਹਾਰ ਬਣ ਜਾਂਦੀ ਸੀ, ਉਹ ਗੱਲ ਸੁਣਨ ਨੂੰ ਦਿਲ ਕਰਦਾ ਸੀ ਬੰਦੇ ਦਾ, ਉਸ ਗੱਲ 'ਚੋਂ ਸਵਾਦ ਆਉਂਦਾ ਸੀ, ਅੱਜ ਤਾਈਂ ਉਹ ਗੱਲਾਂ ਖੜੀਆਂ ਕਿ ਉਹਨਾਂ ਗੱਲਾਂ 'ਚ ਸਵਾਦ ਆ, ਇੱਕ ਗੱਲ ਹੋਰ ਪੁੱਛਣੀ, ਜਿਹੜੇ ਵੀਰ ਨੇ ਹੁਣੇ ਪੱਗ ਦੀ ਗੱਲ ਕੀਤੀ, ਪਹਿਲਾਂ ਯਾਰੀ ਦੋਸਤੀ 'ਚ ਪੱਗਾਂ ਵਟਾਉਂਦੇ ਹੁੰਦੇ ਸੀ, ਉਹ ਕੀ ਹਿਸਾਬ ਤਾ ਵੀ ਮਤਲਬ ਪੱਗ ਵਟਾਲੀ ਜਾਂ ਪ੍ਰੇਮ ਪਿਆਰ, ਉਹ ਕੀ ਜੀ ਉਹ ਪਿਆਰ, ਯਾਰ ਦੋਸਤ ਦਾ ਇੱਕ ਦੂਸਰੇ ਨਾਲ ਪਿਆਰ ਆ, 5-10 ਸਾਲ 20 ਸਾਲ ਆਪਣੇ ਇਕੱਠਿਆਂ ਲੰਘ ਆਇਆ ਤੇ ਫਿਰ ਉਹਨਾਂ ਨੇ ਨਾ ਆਪਣੇ ਆਪਣੇ ਸਾਫੇ ਵਟਾ ਲੈਣੇ, ਪੱਗਾਂ ਵਟਾ ਲੈਣੀਆਂ, ਉਹਨੂੰ ਦੇ ਦੇਣੀ ਤੇਰੀ ਇੱਜ਼ਤ ਮੇਰੀ ਇੱਜ਼ਤ ਆ, ਉਹਨੂੰ ਏਦਾਂ ਫਿਰ ਭਰਾ ਬਣ ਕੇ ਬੰਦੇ ਦਿਖਾਉਂਦੇ ਸੀਗੇ ਕਿ ਮੈਂ ਪੱਗ ਵਟਾਈ ਆ ਨਾ ਤੇ ਮੈਂ ਇਹਦੀ ਤੈਨੂੰ ਲਾਜ ਰੱਖ ਕੇ ਦੱਸੂੰਗਾ, ਮੇਰੀ ਆ ਨਾ, ਹਾਂਜੀ ਲਾ ਕੇ ਦੇ, ਇਹ ਆ ਦੇਖੋ ਨਾ ਜੀ, ਮੈਂ ਜਿੱਦਾਂ ਹੁਣ ਇਹ ਸਰੋਇਆ ਸਾਹਿਬ ਦੇ ਸਿਰ 'ਤੇ ਰੱਖਤੀ ਤੇ ਇਹ ਸਰੋਇਆ ਸਾਹਿਬ ਨੇ ਮੇਰੇ ਸਿਰ 'ਤੇ ਰੱਖਤੀ, ਇਹਨੂੰ ਕਹਿੰਦੇ ਸੀਗੇ ਜੀ ਪੱਗ ਵਟਾਣੀ, ਇਹ ਬੜਾ ਵੱਡਾ ਰਿਸ਼ਤਾ, ਇਹ ਬੜਾ ਵੱਡਾ ਰਿਸ਼ਤਾ, ਇਹ ਸਕੇ ਭਰਾ ਨਾਲੋਂ ਵੀ ਇਹ ਰਿਸ਼ਤਾ ਵੱਡਾ ਸੀ, ਵੱਡਾ ਸੀ, ਅੱਜ ਵੀ ਜਦੋਂ ਕਿਸੇ ਨੂੰ ਨਾ ਪਸੰਦ ਕਰੀਏ ਨਾ ਕਿ ਉਹ ਕਿਉਂ ਬੰਦਾ ਹੋਣਾ, ਤੂੰ ਉਹਦੇ ਨਾਲ ਪੱਗ ਵਟਾਈ ਹੋਈ ਹੈ, ਇਹਨਾਂ ਲਿਹਾਜ਼ ਕਰਦਾ, ਇਹ ਮੁਹਾਵਰਾ ਹਲੇ ਵੀ ਚੱਲਦਾ, ਹਜੇ ਵੀ ਚੱਲਦਾ, ਇਹਦੀ ਇਹਦੀ ਲਾਜ ਸੀ, ਤੇ ਫਿਰ ਉਦੋਂ ਨਾ ਜੀ ਸਿਆਣੇ ਇਹ ਕਹਿੰਦੇ ਸੀਗੇ ਵੀ ਜਿਹੜਾ ਸੱਜਣ ਹੁੰਦਾ ਨਾ, ਸੱਜਣ ਸੱਜਣ ਰੇਤ ਦੀ ਕੰਧ ਆ, ਹਾਏ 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 ਹਾਏ, ਸੱਜਣ ਰੇਤ ਦੀ ਕੰਧ ਆ, ਰੇਤਾ ਕਿੱਦਾਂ ਮਤਲਬ ਕਿ ਜੇ ਉਹਨੂੰ ਪਾਣੀ ਪਵੇ ਤੇ ਉਹ ਸਾਰੀ ਰੁੜ ਜਾਂਦੀ, ਮੁੜ ਕੇ ਉੱਥੇ ਬਚਦੀ ਨਹੀਂ, ਉਹ ਰੁੜ ਜਾਂਦੀ ਆ, ਸੱਜਣ ਦੇ ਵਿੱਚ ਜਦੋਂ ਤੇੜ ਪੈ ਜਾਏ ਨਾ ਤੇ ਫਿਰ ਉਹਨਾਂ ਨੂੰ ਜੋੜਨ ਵਾਲੀ ਸ਼ੈ ਨਹੀਂ ਹੁੰਦੀ, ਫਿਰ ਉਹ ਜੁੜਦੇ ਨੇ, ਰਿਸ਼ਤੇਦਾਰ ਬਰਾਦਰੀ ਸੱਜਣ ਭਰਾ ਜਿਹੜੇ ਆ ਦੂਏ ਆ ਨਾ ਸਾਰੇ ਰਿਸ਼ਤੇਦਾਰ, ਯਾਰ ਮੈਂ ਤੇਰਾ ਮਾਮਾ ਮੈਂ ਨੀ ਤੈਨੂੰ ਆ ਤੇ ਤੇਰੇ ਚਾਚੇ ਨੇ ਸਵੇਰੇ ਆ ਜਾਣਾ, ਉੱਠ ਯਾਰ ਤੂੰ ਕਿਉਂ ਬਾਹਰ ਬੈਠਾ, ਚੱਲ ਗਿਆ ਆਪਣੀ ਬਰਾਦਰੀ ਦਾ ਮਸਲਾ, ਆਪਣੀ ਰਿਸ਼ਤੇਦਾਰੀ ਦਾ ਮਸਲਾ, ਤੇ ਸੱਜਣ ਦੇ ਮਗਰ ਕਿੰਨੇ ਜਾਣਾ, ਤੂੰ ਬੇਲੀ ਤੇ ਸਭ ਜਗ, ਸਭ ਜਗ ਬੇਲੀ, ਅਣਬੇਲੀ ਵੀ ਬੇਲੀ, ਹਾਂਜੀ, ਤੇ ਸੱਜਣਾ ਬਾਜ ਮੁਹੰਮਦ ਬਖਸ਼ਾ ਸੁੰਜੀ ਪਈ ਹਵੇਲੀ। ਅੱਛਾ ਜੀ, ਸਾਡੇ ਕੋਲ ਅੱਜ ਜਿਹੜੇ ਸਾਡੇ ਭਰਾ ਆਸਟ੍ਰੇਲੀਆ ਤੋਂ ਅਮਰਪ੍ਰੀਤ ਪੰਗੂ ਸਾਹਿਬ ਸਾਡੇ ਕੋਲ ਆਏ, ਅਸੀਂ ਇਹਨਾਂ ਦੇ ਬੜੇ ਸ਼ੁਕਰ ਗੁਜ਼ਾਰ ਹਾਂ ਵੀ ਸਾਡੇ ਇੱਥੇ ਆ ਕੇ ਰੌਣਕਾਂ ਲਾਈਆਂ ਤੇ ਤੋੜ ਸਾਨੂੰ ਮਿਲਣ ਆਏ, ਸਾਨੂੰ ਇੱਜ਼ਤ ਦੇਣ ਆਏ, ਬਹੁਤ ਚੰਗਾ ਲੱਗਾ ਭਾਈ, ਅਸੀਂ ਤੁਹਾਡੇ ਸ਼ੁਕਰ ਗੁਜ਼ਾਰ ਹਾਂ, ਤੁਹਾਡੇ ਚੈਨਲ ਵੇਖਦੇ ਹਾਂ, ਤੁਹਾਡੇ ਵਲੌਗ ਵੇਖਦੇ ਹਾਂ, ਜੋ ਤੁਸੀਂ ਗੱਲਾਂ ਕਰਦੇ ਨਾ ਇਹੀ ਸੁਣੀਆਂ ਨਹੀਂ ਪਹਿਲਾਂ, ਜਿਹੜੀਆਂ ਮੁਹੱਬਤੀ ਗੱਲਾਂ, ਪੁਰਾਣੀਆਂ ਗੱਲਾਂ, ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ, ਆਪਣੇ ਖੇਤਾਂ ਦੀਆਂ ਗੱਲਾਂ, ਆਪਣੀ ਬੋਲੀ ਦੀਆਂ ਗੱਲਾਂ, ਇਹ ਗੱਲਾਂ ਨਹੀਂ ਸੁਣੀਆਂ, ਇੱਦਾਂ ਦੀਆਂ ਡੂੰਘੀਆਂ ਗੱਲਾਂ ਜਿਹੜੀਆਂ ਨਾ ਅਸੀਂ ਉੱਤੋਂ ਤੋਂ ਨੋਰਮਲ ਗੱਲਾਂ ਤਾਂ ਕਰਦੇ ਰਹਿੰਦੇ ਹਾਂ, ਜਿਹੜੀਆਂ ਇਹ ਵਾਲੀਆਂ ਗੱਲਾਂ ਨਾ ਤੁਹਾਡੀਆਂ ਸ਼ਾਇਰੀ ਵਾਲੀਆਂ ਅੰਦਾਜ਼, ਡੂੰਘੀਆਂ ਗੱਲਾਂ, ਪੰਜਾਬੀਅਤ ਦੀਆਂ ਗੱਲਾਂ, ਪੰਜਾਬ ਦੀਆਂ ਗੱਲਾਂ, ਲਹਿੰਦੇ ਚੜ੍ਹਦੇ ਦੀਆਂ ਗੱਲਾਂ,
ਇਹ ਜਿਹੜੀਆਂ ਗੱਲਾਂ ਨਾ ਇਹ ਤੁਹਾਡੇ ਵਰਗੇ ਨੌਲੇਜ ਵਾਲੇ ਬੰਦੇ ਕਰ ਸਕਦੇ ਆ ਜਿਹਨੂੰ ਜਿਹਨੂੰ ਹੈ ਤੁਹਾਡੇ ਭਰਾਵਾਂ ਦੀ ਦੁਆ ਜੀ ਤੇ ਤੁਹਾਡਾ ਪਿਆਰ ਆ ਗੱਲਾਂ 'ਚ ਕੁਛ ਵੀ ਨਹੀਂ ਤੁਹਾਡੇ ਸੁਣਨ ਵਾਲੇ ਕੰਨ ਸੋਹਣੇ ਬਗਾ ਦੇਣੀ ਕੁਛ ਕਹਿਣ ਲੱਗੇ ਹਾਂ ਕਹਿ ਦੇ ਉਹ ਜਿਸ ਤਰ੍ਹਾਂ ਨਾ ਜੀ ਕੋਈ ਬੱਚਾ ਸੀ ਛੋਟਾ ਜਿਹਾ ਉਹ ਆਪਣੇ ਵਾਲਦ ਕੋਲ ਬੈਠਾ ਸੀ ਤੇ ਆ ਕੇ ਸਾਹਮਣੇ ਕਾਂ ਬਹਿ ਗਿਆ ਉਹ ਵਾਲਦ ਨੂੰ ਉਹਨੇ ਪੁੱਛਿਆ ਅੱਬਾ ਜੀ ਆਹ ਕੀ ਆ ਉਹਨੇ ਕਿਹਾ ਜੀ ਕਾਂ ਉਹਨੇ ਫਿਰ ਪੁੱਛਿਆ ਅੱਬੂ ਜੀ ਇਹ ਕੀ ਆ ਉਹਨੇ ਕਿਹਾ ਯਾਰ ਕਾਂ ਉਹਨੇ ਕੋਈ 100 ਸਵਾ ਪੁੱਛਿਆ ਉਹ ਵਾਲਦ ਨੇ ਉਹਨੂੰ ਪਿਆਰ ਨਾਲ ਹੀ ਉਹਨੇ ਕਿਹਾ ਬੇਟਾ ਇਹ ਕਾਂ ਹੀ ਆ ਚੰਦ ਦਿਨ ਪੈ ਜਦੋਂ ਦੇਖਿਆ ਨਾ ਮੁੰਡਾ ਜਵਾਨ ਹੋ ਗਿਆ ਤੇ ਪਿਓ ਜਿਹੜਾ ਸੀ ਆ ਵਾਲਦ ਉਹ ਬੁੱਢਾ ਹੋ ਗਿਆ ਤੇ ਉਹਨੇ ਉਹਨੂੰ ਪੁੱਛਿਆ ਮੁੰਡੇ ਨੂੰ ਆਇਆ ਜਦੋਂ ਤੇ ਉਹਨੇ ਕਿਹਾ ਪੁੱਤ ਕਿੱਥੋਂ ਆਇਆ ਉਹਨੇ ਕਿਹਾ ਹਲ ਵਾਹ ਕੇ ਮਿੰਟ ਕੇ ਠਹਿਰ ਕੇ ਉਹਨੇ ਕਿਹਾ ਯਾਰ ਪੁੱਤ ਤੂੰ ਕਿੱਥੋਂ ਆਇਆ ਉਹਨੇ ਕਿਹਾ ਤੈਨੂੰ ਦੱਸਿਆ ਤਾਂ ਹੈ ਹੁਣ ਤੂੰ ਕੰਨ ਹੀ ਖਾਈ ਜਾਂਦਾ ਉਹਨੇ ਕਿਹਾ ਯਾਰ ਤੈਨੂੰ ਦੱਸਿਆ ਤਾਂ ਹੈ ਮੈਂ ਅਬੂ ਜੀ ਮੈਂ ਹਲਵਾ ਕਿਹਾ ਤੂੰ ਹੁਣ ਕੰਨ ਨਹੀਂ ਖਾਈ ਜਾਂਦਾ ਮੇਰੇ ਮੁੜ ਮੁੜ ਕੇ ਪੁੱਛਣ ਲੱਗ ਪਿਆ ਉਹਨੇ ਫਿਰ ਉਹ ਦਿਖਾਇਆ ਉਹਨੇ ਕਿਹਾ ਪੁੱਤ ਆ ਦੇਖ ਵੀ ਤੂੰ ਮੈਨੂੰ 100 ਵਾਰੀ ਪੁੱਛਿਆ ਸੀ ਵੀ ਆਹ ਕੀ ਆ ਆਹ ਕੀ ਆ ਤੇ ਮੈਂ ਤੈਨੂੰ 100 ਵਾਰੀ ਪਿਆਰ ਨਾਲ ਕਿਹਾ ਸੀ ਕਿ ਪੁੱਤ ਕਾਂ ਹੈ ਤੇ ਯਾਰ ਮੈਂ ਤੈਨੂੰ ਇੱਕ ਵਾਰੀ ਪੁੱਛਿਆ ਤੇ ਦੂਸਰੀ ਵਾਰੀ ਤੰਗ ਆ ਗਿਆ ਤੂੰ ਮੇਰੇ ਤੋਂ ਤਪ ਗਿਆ ਇਹ ਇੰਨਾ ਫਰਕ ਆ ਉਹਨਾਂ ਗੱਲਾਂ 'ਚ ਅੱਜ ਦੀਆਂ ਗੱਲਾਂ ਉਹਨਾਂ ਗੱਲਾਂ 'ਚ ਅਗਲੀਆਂ 'ਚ ਇੰਨੀ ਸੱਚਾਈ ਆ ਉਹ ਮਿੱਠੀਆਂ ਤੇ ਪਿਆਰੀਆਂ ਲੱਗਦੀਆਂ ਤੇ ਅੱਜ ਵਾਲੀਆਂ ਜਿਹੜੀਆਂ ਇਹ ਰੁੱਖੀਆਂ ਇਹਨਾਂ 'ਚ ਮਿਠਾਸ ਹੈ ਜਿਹੜਾ ਪਾਣੀ ਅੱਜ ਲੰਘ ਗਿਆ ਦੇਰ ਵੀ ਹੋ ਰਹੀ ਆ ਗੱਲ ਫਿਰ ਮੈਂ ਕੋਈ ਛੇੜ ਲਈ ਗੱਲ ਲੰਬੀ ਕੋਈ ਗੱਲ ਨੀ ਕੋਈ ਨੀ ਫਿਰ ਘੰਟਾ ਲੇਟ ਚੱਲ ਜਾਂਗੇ ਕੋਈ ਗੱਲ ਨੀ ਬੰਦੇ ਦੀ ਨਾ ਕਿਸੇ ਦੀ ਧੀ ਦੀ ਸ਼ਾਦੀ ਸੀ ਉਹ ਵਿਆਹ ਰੱਖਿਆ ਉਹਨੇ ਤੇ ਉਹਨੇ ਕਿਹਾ ਵੀ ਹੁਣ ਕੰਮ ਕਾਰ ਕਰਨਾ ਉਹਦੀ ਜਾਨੀ ਕਹਿਣ ਲੱਗੀ ਵੀ ਆਪਣੇ ਕਿਸੇ ਯਾਰ ਸੱਜਣ ਨੂੰ ਸੱਦ ਲਾ ਉਹਨੇ ਉਹ ਕਿਹੜਾ ਬੇਲੀ ਸੀ ਉਹਨੂੰ ਸੁਨੇਹਾ ਘੱਲਿਆ ਵੀ ਮੇਰੀ ਧੀ ਦਾ ਵਿਆਹ ਵੀ ਤੂੰ ਪਹੁੰਚ ਹੈ ਕੰਮ ਕਾਰ ਕਰਨਾ ਉਹ ਆ ਗਿਆ 8 ਦਿਨ ਰਹਿੰਦੇ ਸੀ ਕੋਈ ਲੱਕੜਾਂ ਪਾੜ ਕੋਈ ਇੱਧਰੋਂ ਹੈ ਸਫਾਈਆਂ ਕਰ ਕੋਠੇ ਲਿਪ ਅਤੇ ਸਾਰਾ ਕਰਦਾ ਰਿਹਾ ਉਹ ਕੰਮ ਗੱਲ ਕਾਹਦੀ ਵੀ ਬਰਾਤ ਆ ਗਈ ਬਰਾਤ ਜਿਸ ਟਾਈਮ ਆਈ ਨਾ ਉਹ ਤੋਰਨ ਲੱਗੇ ਕੁੜੀ ਨੂੰ ਅਤੇ ਉਹਦਾ ਹਾਰ ਨਾ ਲੱਭੇ ਉਹ ਜਿਹੜੀ ਦੁਲਹਨ ਬਣਾ ਕੇ ਤੋਰਨੀ ਸੀ ਨਾ ਬਹੂ ਦਾ ਹਾਰ ਨਾ ਉਹਦਾ ਬੋਟੀ ਦਾ ਲੱਭੇ ਅਤੇ ਉਹ ਹੁਣ ਉਹਦੀ ਘਰ ਦੀ ਕਹਿੰਦੀ ਵੀ ਹਾਰ ਕਿੱਥੇ ਜਾਣਾ ਵੀ ਤੇਰੇ ਬੇਲੀ ਤੋਂ ਇਲਾਵਾ ਤਾਂ ਆਇਆ ਕੋਈ ਨਹੀਂ ਸਫਾਈਆਂ ਸਫਾਈਆਂ ਤਾਂ ਉਹ ਕਰਦਾ ਰਿਹਾ ਉਹ ਕਹਿੰਦਾ ਵੀ ਚਲੋ ਹੁਣ ਇੱਕ ਵਾਰੀ ਤੂੰ ਚੁੱਪ ਕਰ ਕਿਸੇ ਤਰ੍ਹਾਂ ਬਰਾਤ ਬੂਹੇ ਤੋਂ ਉਠਾਈਏ ਤਾਂ ਫਿਰ ਦੇਖਾਂਗੇ ਉਹ ਕਹਿੰਦਾ ਅੱਛਾ ਬਰਾਤ ਉਹਨਾਂ ਨੇ ਉਹ ਮੰਗ ਪਿੰਨ ਕੇ ਕਿਸੇ ਫੁੱਫੀ ਦਾ ਕਿਸੇ ਤਾਈ ਦਾ ਅਤੇ ਉਹ ਪਾ ਕੇ ਹਾਰ ਕੁੜੀ ਟੋਰਤੀ ਜਦੋਂ ਕੁੜੀ ਟੋਰਤੀ ਨਾ ਅਤੇ ਉਹ ਹੁਣ ਉਹਦਾ ਬੇਲੀ ਉਹਨੂੰ ਜਾ ਕੇ ਆਪਣੇ ਬੇਲੀ ਨੂੰ ਕਹਿਣ ਲੱਗਿਆ ਵੀ ਯਾਰ ਉਹ ਹਾਰ ਨਹੀਂ ਲੱਭਿਆ ਤੂੰ ਤਾਂ ਨਹੀਂ ਕਿਤੇ ਦੇਖਿਆ ਉਹ ਕਹਿੰਦਾ ਵੀ ਮੈਂ ਤਾਂ ਨਹੀਂ ਕਿਤੇ ਦੇਖਿਆ ਕਹਿੰਦਾ ਅੱਛਾ ਚਲੋ ਕਹਿੰਦਾ ਚਲੋ ਠੀਕ ਆ ਹੁਣ ਤੂੰ ਘਰੇ ਜਾ ਕਹਿੰਦਾ ਅੱਛਾ ਮੈਂ ਘਰੇ ਚੱਲਿਆ ਤੁਸੀਂ ਜਦੋਂ ਮਕਲਾਵਾ ਆਵੇ ਨਾ ਤਾਂ ਸਾਰੇ ਟੱਬਰ ਨੇ ਮੇਰੇ ਵੱਲ ਦਾਵਤ 'ਤੇ ਆਉਣਾ ਉਹ ਕਹਿੰਦਾ ਠੀਕ ਹੈ ਜਦੋਂ ਕੁੜੀ ਮਕਲਾਵੇ ਆਈ ਸਾਰਾ ਟੱਬਰ ਅਤੇ ਸਾਰਾ ਹੈ ਚਲੇ ਗਏ ਹੁਣ ਉਹ ਘਰੇ ਗਏ ਨਾ ਤਾਂ ਉਹਨੇ ਰੋਟੀ ਰੋਟੀ ਚੰਗੀ ਖਵਾਈ ਅਤੇ ਸਾਰਿਆਂ ਨੂੰ ਸੂਟ ਦਿੱਤੇ ਹੈਂ ਤੀਵੀਆਂ ਨੂੰ ਤੀਵੀਆਂ ਵਾਲੇ ਬੰਦਿਆਂ ਨੂੰ ਬੰਦਿਆਂ ਵਾਲੇ ਕਿਸੇ ਨੂੰ ਸਾਫਾ ਕਿਸੇ ਨੂੰ ਪੱਗ ਅਤੇ ਉਹਦੇ ਘਰ 'ਚ ਬੈਠੇ ਨਾ ਜਿਹੜੀ ਉਹਦੀ ਜਿਹੜੀ ਧੀ ਦਾ ਵਿਆਹ ਹੋਇਆ ਸੀ ਉਹ ਕਿਤੇ ਵਿਹੜੇ 'ਚ ਗੇੜਾ ਮਾਰ ਕੇ ਆਈ ਅਤੇ ਆ ਕੇ ਆਪਣੇ ਅੱਬੇ ਨੂੰ ਕਹਿੰਦੀ ਅਤੇ ਆਪਣੀ ਮਾਂ ਨੂੰ ਦੱਸਿਆ ਕਹਿੰਦੀ ਵੀ ਉਹ ਜਿਹੜਾ ਹਾਰ ਨਹੀਂ ਸੀ ਆਪਣਾ ਉਹ ਇਹਦੀ ਧੀ ਦੇ ਗਲ ਦੇਖਿਆ ਮੈਂ ਉਹ ਧੀ ਉਹਦੀ ਪਾਈ ਫਿਰਦੀ ਹੈ ਕਹਿੰਦਾ ਅੱਛਾ ਉਹਦੀ ਜਨਾਨੀ ਨੂੰ ਦਬਕਾ ਮਾਰਿਆ ਜਾ ਆਪਣੇ ਬੇਲੀ ਤੋਂ ਜਾ ਕੇ ਹਾਰ ਲੈ ਉਹ ਗਿਆ ਉਹਨੂੰ ਜਾ ਕੇ ਕਹਿੰਦਾ ਵੀ ਤੂੰ ਕਿਹੜੀ ਕੀਤੀ ਵੀ ਹਾਰ ਤੇਰੀ ਧੀ ਨੇ ਪਾਇਆ ਜਿਹੜਾ ਗੁਆਚਿਆ ਉਹ ਕਹਿੰਦਾ ਅੱਛਾ ਚਲੋ ਲਾ ਕੇ ਮੈਂ ਤੈਨੂੰ ਦੇਣਾ ਉਹਨੇ ਧੀ ਨੂੰ ਸੱਦਿਆ ਹਾਰ ਲਾਇਆ ਅਤੇ ਉਹਨੂੰ ਫੜਾ ਦਿੱਤਾ ਵੀ ਹਾਰ ਲੈ ਜਾ ਖੈਰ ਉਹ ਮਾੜਾ ਚੰਗਾ ਬੋਲੇ ਅਤੇ ਉਹ ਆਪਣਾ ਲੈ ਕੇ ਸੂਟ ਸਾੜ ਹਰ ਸ਼ਬ ਘਰ ਚਲੇ ਗਏ ਰਾਹ ਦੇ ਵਿੱਚ ਵੀ ਉਹਦੀ ਜਨਾਨੀ ਨੂੰ ਕਹਿੰਦੀ ਰਹੀ ਵੀ ਆਹ ਤੇਰਾ ਬੇਲੀ ਸੀ ਹੈ ਜਦੋਂ ਘਰੇ ਗਏ ਨਾ ਅਤੇ ਘਰੇ ਜਾ ਕੇ ਕੋਈ ਸਮਾਨ ਸਮੂਨ ਸਿੱਧਾ ਪੱਧਰਾ ਕਰਨ ਲੱਗੇ ਉਹ ਰਜਾਈ ਚੱਕੀ ਅਤੇ ਹਾਰ ਵਿੱਚ ਡਿੱਗ ਪਿਆ ਰਜਾਈ 'ਚੋਂ ਜਿਹੜਾ ਉਹਨਾਂ ਦਾ ਗਵਾਚਿਆ ਸੀ ਉਹ ਵਿੱਚੋਂ ਹਾਰ ਡਿੱਗ ਪਿਆ ਵੀ ਉਹ ਹਾਰ ਹੋ ਗਏ ਦੋ ਅਤੇ ਉਹ ਹੁਣ ਉਹਦੀ ਜਨਾਨੀ ਕਹਿੰਦੀ ਉਹ ਵੀ ਆਪਾਂ ਤੁਹਾਨੂੰ ਮਾੜਾ ਚੰਗਾ ਵੀ ਬੋਲ ਆਏ ਹਾਂ ਅਤੇ ਇਹ ਤਾਂ ਬੜੀ ਮਾੜੀ ਗੱਲ ਬਣੀ ਜਾ ਉੱਥੇ ਨਾ ਉਹਨੂੰ ਹਾਰ ਮੋੜ ਕੇ ਆ
ਤੇ ਉਹ ਕਹਿੰਦਾ ਵੀ ਹੁਣ ਮੈਂ ਹਾਰ ਕਿੱਦਾਂ ਮੋੜਾਂ ਵੀ ਮਾਫ਼ੀ ਕਿੱਦਾਂ ਮੰਗਾਂ ਕਹਿੰਦਾ ਚਲੋ ਮੈਂ ਜਾਂਦਾ ਉਹਨੇ ਹਾਰ ਲਿਆ ਤੇ ਉਹਦੇ ਘਰੇ ਚਲਾ ਗਿਆ ਕਹਿੰਦਾ ਯਾਰ ਉਹ ਗਲਤੀ ਹੋ ਗਈ ਵੀ ਹਾਰ ਤਾਂ ਸਾਡੇ ਹੈ ਇੱਕੋ ਜਿਹੇ ਸੀ ਹਾਰ ਇਹ ਤੇ ਉਹ ਸਾਡੇ ਵਾਲਾ ਤਾਂ ਲੱਭ ਗਿਆ ਘਰੇ ਹੀ ਸੀਗਾ ਰਜਾਈ 'ਚੋਂ ਨਿਕਲਿਆ ਅਤੇ ਤੂੰ ਮੈਨੂੰ ਆਖੇ ਮਾਫ਼ੀ ਦੇ ਦੇ ਅਤੇ ਮੇਰੀ ਧੀ ਨਾ ਆਪਦੇ ਪੁੱਤ ਨੂੰ ਲੈ ਲਾ ਤੇ ਮੈਨੂੰ ਇਸ ਗੱਲ ਦੀ ਮਾਫ਼ੀ ਵੀ ਦੇ ਅਤੇ ਮੈਂ ਧੀ ਦਾ ਰਿਸ਼ਤਾ ਵੀ ਲਿਆ ਜਿਹੜੀ ਮੇਰੀ ਦੂਈ ਕੁੜੀ ਆ ਨਾ ਵੀ ਉਹਦਾ ਤੂੰ ਸਾਕ ਲੈ ਲਾ ਤੇ ਉਹ ਅੱਗੋਂ ਕਹਿਣ ਲੱਗਾ ਵੀ ਤੁਹਾਡੇ ਘਰ ਆ ਜਨਾਨੀਆਂ ਦੀ ਹਕੂਮਤ ਮੇਰੀ ਧੀ ਆਊਗੀ ਮੇਰਾ ਵਸਦਾ ਜਾੜੂਗੀ ਤੂੰ ਮੇਰੀ ਧੀ ਲੈ ਆਪਣੇ ਪੁੱਤ ਵੀ ਤੇਰਾ ਘਰ ਸਿੱਧਾ ਹੋ ਜਾਵੇ ਸਿੱਧਾ ਹੋ ਜਾਵੇ ਹਾਂ ਵੀ ਤੇਰੇ ਘਰ ਦਾ ਜਨਾਨੀਆਂ ਦੀ ਹਕੂਮਤ ਵੀ ਤੂੰ ਜਨਾਨੀ ਮਗਰ ਲੱਗ ਗਿਆ ਤੈਨੂੰ ਮੇਰਾ ਪਤਾ ਹੀ ਨੀ ਇੰਨਾ ਪੁਰਾਣਾ ਤੇਰਾ ਮੈਂ ਯਾਰ ਆ ਤੂੰ ਦਿਮਾਗ ਚ ਗੱਲ ਲਿਆਂਦੀ ਕਿੱਦਾਂ ਤੂੰ ਯਾਰੀ ਨੀ ਵੇਖੀ ਤੂੰ ਜਨਾਨੀ ਦੇ ਕਹਿਣ ਤੇ ਮੈਨੂੰ ਚੋਰ ਬਣਾ ਤੇ ਉਹ ਭਾਈ ਉਹ ਸਾਂਝਾਂ ਸੀ ਉਹ ਗੱਲਾਂ ਸੀ ਤੇ ਅਸੀਂ ਜੀ ਇੱਥੇ ਮਾਫ਼ੀ ਮੰਗਦੇ ਹਾਂ ਕੀ ਉਹਨੂੰ ਸਾਡੇ ਇਜਾਜ਼ਤ ਮੰਗਦੇ ਹਾਂ ਤੇ ਮਿਹਰਬਾਨੀ ਸ਼ੁਕਰੀਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਚਲੋ ਕੋਈ ਗੱਲ ਨਹੀਂ ਬੜੇ ਟਾਈਮ ਤੇ ਯਾਰ